जस टीवी देख रहे हो तुसी, मैं केपी सिंह टू द पॉइंट वे तुहाडा सब दा स्वागत करदा। एनडीए जित गया बिहार दे विच, एक खबर आई, एक खबर बड़ी देर नाल आई, पर भाजपा केंद्रीय सुकून लैके आई। असी पहले ही सोचा सी ये सब कुछ होना है, तो इस जित नूं वक्खरे वक्खरे नाम दिते गए। नाम दिते गए कि विकास की जित हुई है, खेती कानूना दे विचाले जित हुई है, उस तरीके भी इन्हों प्रचारिया गया। बहुत सारे सवाल है इस सब विचाले, पर इस दे नाल एक सवाल है जिहड़ा लुकिया ते छिपिया होया, जिस सवाल नूं उभारन की जरूरत है, वह यह है कि बीजेपी नाल जिहड़ी पार्टी जुड़ी है जां जुड़ी हुई सी, वह अज कित्थे खड़ी है। साडा सवाल उस ते टिकिया होया। भारतीय जनता पार्टी लगातार अगे वधदी पई है, इन्हां दी मैंबरशिप जिस तरीके नाल दावे करते हैं बहुत ज़्यादा हो गई है, जिस तरीके नाल दावे करते हैं सारे सूबे विच सरकार बनाउण दी कांग्रेस मुक्त भारत की, वो सब वल उन्हां दा प्लान असफल हुंदा जा रहा है। पर इस प्लान के विचाले बीजेपी नाल जम्मू कश्मीर के महबूबा मुफ्ती, पीडीपी हरियाणा में ओम प्रकाश चौड़ाला, उत्तर प्रदेश में मायावती, मुलायम सिंह यादव बिहार में चिराग पासवान, कर्नाटका में एच डी कुमारस्वामी, पंजाब में श्रोमणी अकाली दल बादल, आंध्र प्रदेश चंद्रबाबू नायडू, तमिलनाडु ई मधुसूदन, तो महाराष्ट्र के उद्धव ठाकरे, शिवसेना, ये सारे वो पार्टियां वो लीडर है जिहड़े अज किते होर खड़े है, तो बीजेपी किते होर खड़ी है, जां जे इकट्ठे खड़े है तो बीजेपी वड्डी है, तो ये खेतरी पार्टियां छोटियां नज़र आ रही हैं। साडा सवाल एक ही होगा, बीजेपी का अगला टारगेट की? बड़ा सवाल इस डिबेट के जो असं रखे, बड़ा सवाल असं यह पूछा कि भाजपा नाल जुड़न वाली खेतरी पार्टियां अज कित्थे खड़ियां, जुड़िया हुई जां जुड़न वाली जां जुड़िया रह चुकियां, इस सारियां खेतरी पार्टियां अज कित्थे खड़ियां, तो इसे मुद्दे ते ही डिबेट करांगे। पैनल साडा मौजूद हैगा, उन्हां दा तारुफ करा रहे हैं प्रोफेसर मनजीत सिंह, पोलिटिकल एनालिस्ट ने। प्रोफेसर मनजीत सिंह नूं इस सबजैक्ट बारे बहुत चंगी तरह जानकारी है, इस करके प्रोफेसर मनजीत सिंह सद्या कि बिग ब्रदर बनने लई भाजपा नूं काली क्यों पई हुई है, तो बीजेपी इन्नी जल्दी च क्यों है कि सारे किते असी आपदा दबदबा कायम रखना। ये प्रोफेसर मनजीत सिंह समझने की कोशिश करेंगे। प्रोफेसर मनजीत सिंह बहुत स्वागत है सर तुहाडा। दीवान अमित अरोड़ा भारतीय जनता पार्टी के बुलाए है, राणा बलजीत सिंह चहल कांग्रेस के बुलाए, अशदीप सिंह कलेर श्रोमणी अकाली दल के बुलाए है, कांग्रेस के श्रोमणी अकाली दल के बुलाए जिहड़े नौजवान ने, तो इन्हों पता भविख की हैगा अगे, तो वह इन्हों तो समझने की कोशिश करा, तो दीवान अमित अरोड़ा तो समझने की कोशिश करा कि बीजेपी का अगला टारगेट की है। दीवान अमित अरोड़ा जी, बीजेपी का अगला टारगेट की है? केपी सिंह जी, सब तो पहले तो मैं बधाई देना चाहना कि बिहार दे विच एक होर बड़ी वड्डी अनोखी घटना हुई, मातृ शक्ति की जित हुई, 55% तो उपर महिलावां ने जिहड़ा मतदान किया। तो सब तो पहले मैं इस देश की बिहार की मातृ शक्ति नूं मैं बधाई देना। दूसरी गल जिहड़ी है कि इहदे नाल नाल 11 स्टेटां दे विच भी जिहड़े इलैक्शन होए है, 59 सीटां दे विचों 40 सीटां दे जिहड़ी है वह बीजेपी जित के आई है बिहार दे नाल नाल। ठीक है जी, तो टारगेट जिहड़ा वा अगे पश्चिम बंगाल दे इलैक्शन है, उत्तर प्रदेश दे इलैक्शन है, पंजाब दे इलैक्शन है, और इन्हां सारियां स्टेटां दे विच बीजेपी जिहड़ी है वह बड़ी ढुकवीं रणनीति दे नाल जिहड़ी है वो अगे आ रही है, और अगे नालों वध जिहड़ा है वह रिजल्ट कढ के देगी। ठीक है दीवान अमित अरोड़ा जी, आप हम डिबेट से आ जाइए, ये तुहाडा मौका सीगा, अज तुसीं इसकी गल करनी सीगी, वो तुसीं गल कीती है, असीं उसका वैलकम करते हैं। तुहानूं ये कहा जाण लग पिया कि तुसीं अमर बेल दे वांगू हो, जिन्ना चिमड़दे हो उहनूं सकाई जाते हो, आप तुसीं वधी जाते हो। ये दिग्विजय सिंह हरां दा ट्वीट पिया सर, आ ट्वीट है मेरे कोल नाल, इत्थे चलदा भी पिया, तो मैनूं ये समझा दो सर, ये समझा दो तुहाडे नाल जिहड़ा जुड़दा बंदा ਜਾਂ ਜਿਹੜੀ ਪਾਰਟੀ ਜੁੜਦੀ ਹੈ ਉਹ ਖਤਮ ਹੋ ਜਾਂਦੀ ਹੈ ਜਾਂ ਸੁੱਕ ਜਾਂਦੀ ਹੈ, ਤੁਸੀਂ ਅੱਗੇ ਵੱਧ ਜਾ ਰਹੇ ਹੋ? ਉਹ ਐਸਾ ਹੈ ਕਿ ਦਿਗਵਿਜੇ ਸਿੰਘ ਦੀ ਗੱਲ ਨੂੰ ਤਾਂ ਕਾਂਗਰਸ ਨੇ ਆਪ ਹੀ ਨਕਾਰ ਦਿੱਤਾ। ਉਹਨਾਂ ਨੇ ਕਿਹਾ ਜੀ ਇਹਨਾਂ ਦਾ ਨਿੱਜੀ ਵਿਚਾਰ ਹੈ, ਕਿਉਂਕਿ ਜਿਸ ਵੇਲੇ ਕਾਂਗਰਸ ਦੇ ਨੇਤਾਵਾਂ ਨੇ ਆਪਣੇ ਅੰਦਰ ਘੋਖ ਮਾਰੀ ਤਾਂ ਉਹਨਾਂ ਨੂੰ ਸਮਝ ਆਈ ਕਿ ਅਸੀਂ ਯੂਪੀ ਦੇ ਵਿੱਚ ਸਮਾਜਵਾਦੀ ਪਾਰਟੀ ਦੇ ਨਾਲ ਗਏ ਤੇ ਸਮਾਜਵਾਦੀ ਪਾਰਟੀ ਜ਼ੀਰੋ ਹੋ ਗਈ, ਅਸੀਂ ਉੱਥੇ ਤੇਜਸਵੀ ਯਾਦਵ ਦੇ ਨਾਲ ਬਿਹਾਰ 'ਚ ਗਿਆ ਅਤੇ ਤੇਜਸਵੀ ਯਾਦਵ ਨੂੰ ਬਹੁਮਤ ਨਹੀਂ ਮਿਲ ਸਕਿਆ। ਇਹ ਤਾਂ ਕਾਂਗਰਸ ਨੂੰ ਆਪ ਆਪਣੇ ਅੰਦਰ ਘੋਖ ਮਾਰਨੀ ਚਾਹੀਦੀ ਹੈ। ਚਲੋ ਕਾਂਗਰਸ ਨਾਲ ਸਰ ਤੁਸੀਂ ਕਰਨਾਟਕਾ ਤੇ ਤਾਮਿਲਨਾਡੂ ਵੀ ਜੋੜ ਲਓ ਸਰ, ਦੀਵਾਨਾਂ ਵਿੱਚ ਥੋੜ੍ਹਾ ਜੋੜ ਲਓ। ਰਾਹੁਲ ਗਾਂਧੀ ਜਿਹੜੀ ਆ ਸੀਟਾਂ ਦੇ ਵੀ ਬਿਹਾਰ 'ਚ ਗਏ, 70 ਸੀਟਾਂ 'ਚੋਂ 60 ਸੀਟਾਂ ਦੇ ਉਹਨਾਂ ਨੇ ਪ੍ਰਚਾਰ ਕੀਤਾ, ਆਈਆਂ ਕਿੰਨੀਆਂ 19, 20% ਸਟ੍ਰਾਈਕ ਰੇਟ ਹੈ
राहुल गांधी का। ठीक है दवाने मित्र जी, दिग्विजय सिंह के बयान के नाल तुसी इतफाक नहीं रखते, अमरवेल ना की है बीजेपी नू? नहीं अमरवेल तो कांग्रेस साहब है जी है, तुहाडे सामने यूपी की उदाहरण है, तुहाडे सामने बिहार च तेजस्वी यादव का बेड़ा गर्क करता। ठीक ठीक है, पर दवाने मित्र जी सानू यह भी नहीं भूलना चाहिए तेजस्वी यादव का बेड़ा गर्क नहीं होया, तेजस्वी यादव सरकारी मशीनरी के खिलाफ खड़ा होने वाला वो लीडर बन के उभरिया जिसनों बिहार के लगातार एक वड्डे वड्डी प्राप्ति वजो भी देखा जा रहा। दवाने मित्रोड़ा सानू उसनों भी घट करके नहीं देखा जाना चाहिए गा। पीपी सिंह जी 154 सीटा चो लैके गए है 75 सीटा, जबकि बीजेपी 121 सीटा चो 74 सीटा लैके आई है। तुहाडी जित नूं मैं ऊणा करके नहीं देख रहा दवाने मित्रोड़ा जी, तुहाडी जित नूं मैं ऊणा करके नहीं देख रहा गा। राणा बलजीत सिंह चहल, अमरवेल क्यों कह रहे हो बीजेपी नूं तुसीं? देखो के पी साहब ये जिदा दिग्विजय जी का, चलो मैं आपकी इंडिविजुअल गल करदा, सियासत हुंदी हरेक पालना हरेक बंदा सियासत करता, सब तो पहला तो बीजेपी को बधाई जी एक जित हुई है, तो दूजी एक गल रहेगी जिस तरह बिहार के इलेक्शन बिहार की वरतों हुई है, जिस तरह बिहार के ईवीएम फड़िया गई सी, बैलेट पेपर वैन फड़िया गई सी, उस तो जाहिर है कि बीजेपी की किदा की जित हुई है, किवें की जित हुई है। सो अखीर उत्ते गल आ जाती है, जित जीती होंगी हो जिवें मर्जी होवे जित, ते जितों तक तुसीं इह गल करदे हो इह गल इन्हां दीआं जिहड़ीआं एक पार्टियां, क्योंकि रीजनल पार्टियां होंदीआं, रीजनल पार्टियां अलग तौर दे उत्ते आपदीआं स्टेटां दे मुद्दिआं दे नाल जुड़ीआं होंदीआं, जिवें पंजाब दे विच श्रोमणी अकाली दल सी उह किसानी दे मुद्दे नूं लै के किसानां दे नाल इक वोट बैंक सीगा उहनां कोले, जदों इन्हां ने विरोधी फैसले किसानां दे अगेंस्ट कीते ਤਾਂ ਨੈਚੁਰਲੀ ਉਹ ਇਹਨਾਂ ਦੀ ਹਾਂ ਚ ਹਾਂ ਨਹੀਂ ਮਿਲਾ ਸਕੇ, ਪਹਿਲਾਂ ਜ਼ਰੂਰ ਮਲਾਈ, ਬਾਅਦ ਵਿੱਚ ਮਿਲਾ ਨਹੀਂ ਸਕੇ, ਤੇ ਉਸ ਤੋਂ ਬਾਅਦ ਉਹ ਖਤਮ ਹੋ ਗਏ। ਰਾਣਾ ਬਲਜੀਤ ਸਿੰਘ ਚਾਹ, ਰਾਣਾ ਬਲਜੀਤ ਸਿੰਘ ਚਾਹ, ਜਦੋਂ ਉਹਨਾਂ ਨੂੰ ਸਵਾਲ ਕੀਤਾ ਬੀਜੇਪੀ ਨੂੰ ਉਹ ਤੁਹਾਡੇ ਤੇ ਲਿਆਉਂਦੇ, ਤੁਹਾਨੂੰ ਸਵਾਲ ਕਰੀਏ ਤੁਸੀਂ ਸ਼੍ਰੋਮਣੀ ਅਕਾਲੀ ਦਲ ਤੇ ਲਿਆਉਂਦੇ ਹੋ, ਤੁਸੀਂ ਆਪਦੇ ਆਪ ਨੂੰ ਕਿਉਂ ਨਹੀਂ ਸਵਾਲ ਕਰਦੇ ਜੇ ਕਾਂਗਰਸ ਨੂੰ ਉੱਥੇ ਤੇਜਸਵੀ ਯਾਦਵ ਹਰਾਂ ਨੇ ਨਾ ਸੀਟਾਂ ਵੱਧ ਦਿੱਤੀਆਂ ਹੁੰਦੀਆਂ ਤੇ ਅੱਜ ਤੇਜਸਵੀ ਯਾਦਵ ਉੱਥੇ ਜਿੱਤੇ ਹੁੰਦੇ? ਬਿਹਾਰ ਵਿੱਚ ਤਾਂ ਇਹ ਚਰਚਾ ਹੋ ਰਹੀ ਹੈ, ਤੁਹਾਡੇ ਕਰਕੇ ਤੇਜਸਵੀ ਯਾਦਵ ਹਾਰ ਗਿਆ? ਨਹੀਂ ਨਹੀਂ ਮੇਰੀ ਗੱਲ ਸੁਣੋ, ਇਹ ਲੋਕਾਂ ਦਾ ਮੈਂਡੇਟ ਹੁੰਦਾ, ਲੋਕਾਂ ਨੇ ਕਿਹਦੇ ਹੱਕ 'ਚ ਵੋਟ ਦੇਣੀ ਹੈ ਕਿਹਦੇ 'ਚ ਨਹੀਂ ਦੇਣੀ, ਕੁਛ ਇਹ ਹੁੰਦਾ ਮੌਜੂਦਾ ਸਰਕਾਰ ਦੇ ਵਿੱਚ, ਜਿਵੇਂ ਤੇਜਸਵੀ ਯਾਦਵ ਵੀ ਗੱਲ ਕਰ ਚੁੱਕੇ ਆ ਕਿ ਉੱਥੇ ਦੁਰਵਰਤੋਂ ਕਿਸ ਤਰ੍ਹਾਂ ਹੋਈ, ਹਰੇਕ ਚੀਜ਼ ਦੀ ਦੁਰਵਰਤੋਂ ਹੋਈ ਉੱਥੇ, ਤੇ ਬਾਕੀ ਫਿਰ ਉਹੀ ਗੱਲ ਹੋ ਜਾਂਦੀ ਹੈ ਜਿੱਤ ਤਾਂ ਜਿੱਤਾਂ ਜਿੱਦਾਂ ਦੀ ਮਰਜ਼ੀ ਜਿੱਤ ਹੋਵੇ। ਚਲੋ ਕਾਂਗਰਸ ਨੂੰ ਮੰਥਨ ਕਰਨਾ ਚਾਹੀਦਾ। ਵੈਸੇ ਅਰਜੀਤ ਸਿੰਘ ਕਲੇਰ, ਸ਼੍ਰੋਮਣੀ ਅਕਾਲੀ ਦਲ ਦਾ 100 ਸਾਲ ਦਾ ਇਤਿਹਾਸ ਹੈ, ਸ਼੍ਰੋਮਣੀ ਅਕਾਲੀ ਦਲ ਕਿਵੇਂ ਬਣਿਆ, ਮੋਰਚੇ ਲਾ ਲਾ ਕੇ ਇੱਥੋਂ ਤੱਕ ਪਹੁੰਚਿਆ, ਅੱਜ ਤੁਹਾਡੀ ਹਾਲਤ ਇਹ ਹੋ ਚੁੱਕੀ ਹੈ ਕਿ ਬੀਜੇਪੀ ਨਾਲ ਤੁਸੀਂ ਖੜੇ ਸੀਗੇ, ਅੱਜ ਤੁਸੀਂ ਕਿਤੇ ਵੀ ਖੜੇ ਦਿਖਾਈ ਨਹੀਂ ਦੇ ਰਹੇ। ਮੈਂ 2022 ਦੀ ਗੱਲ ਨਹੀਂ ਕਰ ਰਿਹਾ, ਮੈਂ ਅੱਜ ਦੀ ਗੱਲ ਕਰ ਰਿਹਾ ਅਰਸ਼ਦੀਪ ਸਿੰਘ ਕਲੇਰ। ਕੇਪੀ ਜੀ, ਸਭ ਤੋਂ ਪਹਿਲੀ ਗੱਲ ਇਹ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਰੀਜਨਲ ਪਾਰਟੀ ਹੈ, ਸਭ ਤੋਂ ਪੁਰਾਣੀ ਪਾਰਟੀ ਹੈ, ਔਰ ਜਦੋਂ ਕੋਈ ਰੀਜਨਲ ਪਾਰਟੀ ਹੁੰਦੀ ਹੈ, ਰੀਜਨਲ ਪਾਰਟੀ ਦੇ ਆਪਣੇ ਸਟੈਂਡ ਹੁੰਦੇ ਨੇ, ਆਪਣੇ ਸਟੈਂਡ ਨੂੰ ਆਪਣੇ ਕਾਮਨ ਪੁਆਇੰਟ ਏਜੰਡੇ ਨੂੰ ਲੈ ਕੇ ਚੱਲਦੀ ਹੈ, ਔਰ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਤੋਂ ਇੱਕ ਬੜੀ ਆਪਣੇ ਸਟੈਂਡ ਵਾਲੀ ਰਾਜਨੀਤੀ ਕੀਤੀ ਹੈ ਔਰ ਆਪਣੇ ਮੁੱਦਿਆਂ 'ਤੇ ਰਾਜਨੀਤੀ ਕੀਤੀ ਹੈ। ਠੀਕ ਹੈ, ਅੱਜ ਪਾਰਟੀ ਜ਼ਰੂਰ ਇੱਕ ਤਰ੍ਹਾਂ ਪਿੱਛੇ ਚਲੀ ਗਈ ਹੈ, ਪਰ ਇਹ ਸਮਾਂ ਆਉਂਦਾ, ਆਪਾਂ ਇਹ ਵੀ ਦੇਖੀਏ ਕਿ ਪਿਛਲੇ 24 ਸਾਲ ਦੇ ਵਿੱਚ 15 ਸਾਲ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਰਾਜ ਕੀਤਾ, ਔਰ ਜਿਹੜੀ ਰੀਜਨਲ ਪਾਰਟੀ ਹੈ, ਮੈਂ ਉਹਨੂੰ ਇਹ ਸਮਝਦਾ ਕਿ ਰੀਜਨਲ ਪਾਰਟੀ ਸਟੇਟ ਦੇ ਮੁੱਦਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਹੈਂਡਲ ਕਰ ਸਕਦੀ ਹੈ, ਬਹੁਤ ਵਧੀਆ ਤਰੀਕੇ ਨਾਲ ਉਠਾ ਸਕਦੀ ਹੁੰਦੀ ਹੈ, ਕਿਉਂਕਿ ਉਹਦੀ ਜਿਹੜੀ ਮੇਨ ਕੰਸੈਂਟਰੇਸ਼ਨ ਹੁੰਦੀ ਹੈ ਉਹ ਆਪਣੀ ਸਟੇਟ ਤੇ ਹੁੰਦੀ ਹੈ। ਨੈਸ਼ਨਲ ਪਾਰਟੀ ਹੈ, ਸਾਰੇ ਮੁਲਕ ਦੀ ਸਿਆਸਤ ਦੇਖਦੀ ਹੈ, ਰੀਜਨਲ ਆਪਣੀ ਸਟੇਟ ਦੀ ਦੇਖਦੀ। ਤੁਸੀਂ ਕਿਹਾ ਸਰ ਕਲੇਅਰ ਸਾਹਿਬ, ਕਲੇਅਰ ਸਾਹਿਬ ਤੁਸੀਂ ਕਿਹਾ 24 ਸਾਲਾਂ ਵਿੱਚ 15 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ, ਮੇਰਾ ਸਵਾਲ ਇਹ ਹੈ ਸਰ, ਸ਼੍ਰੋਮਣੀ ਅਕਾਲੀ ਦਲ ਵੀ ਪਿੱਛੇ ਗਿਆ ਤੇ ਪੰਜਾਬ ਵੀ ਪਿੱਛੇ ਗਿਆ, ਸਰ ਅੱਗੇ ਕੌਣ ਗਿਆ ਮੈਨੂੰ ਦੱਸ ਦਿਓ। ਪੰਜਾਬ ਬਿਲਕੁਲ ਪਿੱਛੇ ਨਹੀਂ ਗਿਆ, ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਦੇ ਵਿੱਚ ਜਿੰਨੀ ਡਿਵੈਲਪਮੈਂਟ ਪੰਜਾਬ ਦੀ ਹੋਈ ਹੈ, ਪੰਜਾਬ ਤਾਂ ਬਹੁਤ ਅੱਗੇ ਚਲਾ ਗਿਆ ਸੀ, ਅਗਰ ਆ ਵਿੱਚ 4 ਸਾਲ ਦਾ ਬ੍ਰੇਕ ਨਾ ਲੱਗਦਾ ਤਾਂ ਪੰਜਾਬ ਅੱਜ ਬਹੁਤ ਅੱਗੇ ਹੋਰ ਵੀ ਜਾ ਸਕਦਾ ਸੀ, ਚਾਹੇ ਫਿਰ ਉਹ ਬਿਜਲੀ ਸਰਪਲਸ ਹੋਵੇ, ਚਾਹੇ ਰੋਡ ਨੈਟਵਰਕ ਹੋਵੇ, ਚਾਹੇ ਜੌਬਸ ਹੋਣ, ਪੰਜਾਬ ਸ਼੍ਰੋਮਣੀ ਅਕਾਲੀ ਦਲ ਦੀ ਕਮਾਂਡ 'ਚ ਬਹੁਤ ਅੱਗੇ ਗਿਆ। ਤੁਸੀਂ ਇਹ ਕਿਹਾ ਕਿ ਖੇਤਰੀ ਪਾਰਟੀਆਂ ਦੇ ਆਪਦੇ ਮੁੱਦੇ ਹੁੰਦੇ ਆ, 13-370 ਵਰਗੇ ਮੁੱਦੇ, ਹੋਰ ਜਿਹੜੇ ਮੁੱਦੇ ਹੈਗੇ, ਜੇ ਤੁਸੀਂ ਉਦੋਂ ਸਟੈਂਡ ਲਿੱਤਾ ਹੁੰਦਾ ਤਾਂ ਅੱਜ ਸ਼ਾਇਦ ਸਾਨੂੰ ਇਹ ਡਿਬੇਟ ਨਾ ਕਰਨੀ ਪੈਂਦੀ। ਬ੍ਰੇਕ ਤੋਂ ਵਾਪਸ ਆ ਰਿਹਾ, ਵਿਰੋਧੀਆਂ ਨੇ ਅਮਰਵੇਲ ਨਾਲ ਤੁਲਨਾ ਕਿਉਂ ਕੀਤੀ, ਇਹ ਸਵਾਲ ਅਸੀਂ ਲਗਾਤਾਰ ਪੁੱਛ ਰਹੇ ਹਾਂ, ਪਰ ਪੰਜਾਬ ਵਿੱਚ 2022 ਲਈ ਭਾਜਪਾ ਦਾ ਕਿਹੜਾ ਪਲਾਨ ਆ? ਪੰਜਾਬ ਅਤੇ ਬਿਹਾਰ ਦਾ ਅਸਰ ਹੋਊਗਾ, ਮਹਾਂਗਠਜੋੜ ਵਾਲਾ ਟ੍ਰੈਂਡ ਆ ਜਿਹੜਾ ਉਹ ਪੰਜਾਬ ਵਿੱਚ ਵੀ ਦਾਖਲ ਹੋਊਗਾ, ਇਹ ਸਵਾਲ ਸ਼ਾਇਦ ਹੋ ਸਕਦਾ ਕਿ ਅੱਜ ਇਹ ਸਵਾਲ ਅਜੀਬ ਲੱਗਦਾ ਪਿਆ ਹੋਵੇ, ਪਰ ਹੋ ਸਕਦਾ ਭਵਿੱਖ ਦੀ ਗੋਦ ਵਿੱਚ ਇਹ ਸਵਾਲ ਵੱਡਾ ਹੋ ਜਾਵੇ। ਕਿਉਂ ਵੱਡਾ ਹੋ ਜਾਵੇ? ਬ੍ਰੇਕ ਤੋਂ ਵਾਪਸ ਆ ਕੇ ਪ੍ਰੈਸ ਮਨਜੀਤ ਸਿੰਘ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਭਾਜਪਾ ਨਾਲ ਜੁੜਨ ਵਾਲੀਆਂ ਖੇਤਰੀ ਪਾਰਟੀਆਂ ਅੱਜ ਕਿੱਥੇ ਖੜੀਆਂ?
ਰਸਮਨਜੀਤ ਸਿੰਘ, ਮੈਨੂੰ ਖੇਤਰੀ ਪਾਰਟੀਆਂ ਜ਼ਿਕਰ ਕਰਨ ਦੀ ਲੱਗਦਾ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਤੁਹਾਨੂੰ ਸਾਰੀ ਸਮਝ ਹੈਗੀ ਹੈ। ਜੰਮੂ ਕਸ਼ਮੀਰ ਤੋਂ ਸ਼ੁਰੂ ਕਰਕੇ ਅਸੀਂ ਵਾਪਸ ਪੰਜਾਬ ਤੱਕ ਆ ਜਾਈਏ ਜਾਂ ਯੂਪੀ ਤੱਕ ਚੱਲ ਜਾਈਏ, ਜਿੱਥੇ ਮਰਜ਼ੀ ਚੱਲ ਜਾਈਏ। ਰਸਮਨਜੀਤ ਸਿੰਘ, ਮੇਰਾ ਸਵਾਲ ਹੈ, ਜਿਹੜਾ ਮਹਾਂਗਠਜੋੜ ਵਾਲਾ ਟ੍ਰੈਂਡ ਹੈ ਉਹ ਕਦੇ ਸਫਲ ਹੋਇਆ? ਪਹਿਲਾ ਸਵਾਲ। ਦੂਜਾ ਸਵਾਲ ਇਹ ਹੈ ਸਰ, ਪੰਜਾਬ ਵਿੱਚ ਮਹਾਂਗਠਜੋੜ ਵਾਲਾ ਟ੍ਰੈਂਡ ਆ ਸਕਦਾ ਕਦੇ? ਤੀਜਾ ਸਵਾਲ ਸਰ ਇਹ ਹੈ, ਬੀਜੇਪੀ ਜਿਹੜੀ ਪਾਰਟੀ ਨਾਲ ਜੁੜਦੀ ਹੈ ਉਹ ਪਾਰਟੀ ਪਿੱਛੇ ਬੀਜੇਪੀ ਅੱਗੇ, ਵਜ੍ਹਾ? ਦੇਖੋ, ਪੰਜਾਬ ਦੇ ਵਿੱਚ ਮਹਾਂਗਠਜੋੜ ਤੇ ਅਜੇ ਮੁਸ਼ਕਲ ਲੱਗ ਰਿਹਾ, ਮੈਂ ਸਾਫ ਹੀ ਕਹਿ ਦਿੰਦਾ। ਤੇ ਜਿਹੜਾ ਜਿੱਥੇ ਵੀ ਮਹਾਂਗਠਜੋੜ ਹੁੰਦਾ ਆ, ਇਹ ਡਿਪੈਂਡ ਕਰਦਾ ਕਿ ਜਿਹੜੀ ਮੇਨ ਪਾਰਟੀ, ਇੱਕ ਸਭ ਤੋਂ ਤਕੜੀ ਪਾਰਟੀ ਜਿਹਨੂੰ ਮਾਂ ਪਾਰਟੀ ਕਹਿ ਲਓ, ਜਿਹੜੀ ਬਾਕੀ ਛੋਟੀਆਂ ਛੋਟੀਆਂ ਨੂੰ ਸੈਟੇਲਾਈਟਸ ਨੂੰ ਨਾਲ ਜੋੜਦੀ ਆ, ਜਿਵੇਂ ਸਾਡਾ ਸੋਲਰ ਸਿਸਟਮ ਆ ਤੇ ਉਹਦੇ ਦੁਆਲੇ ਸਾਡਾ ਪਲੈਨੇਟਰੀ ਸਿਸਟਮ ਸੂਰਜ ਦੇ ਦੁਆਲੇ ਘੁੰਮਦਾ, ਤੇ ਇੱਕ ਪਾਰਟੀ ਸੂਰਜ ਪਾਰਟੀ ਹੁੰਦੀ ਆ। ਉਹ ਪਹਿਲਾਂ ਕਾਂਗਰਸ ਰਹੀ ਆ ਕਿਉਂਕਿ ਉਹਨਾਂ ਦੀਆਂ ਆਪਣੀਆਂ ਗੋਡੇ ਜਦੋਂ ਕੰਮ ਕਰਨ ਨੂੰ ਹਟ ਗਏ ਤੇ ਨਾਲ ਪਾਰਟੀਆਂ ਜੋੜੀਆਂ, ਪਰ ਉਹਨਾਂ ਦਾ ਪਰਪਸ ਉਹ ਨਹੀਂ ਸੀ ਲੱਗਦਾ ਜੋ ਅੱਜ ਬੀਜੇਪੀ ਦਾ ਜਿਹੜਾ ਮਕਸਦ ਹੈਗਾ। ਬੀਜੇਪੀ ਹੁਣ ਦੇਖੋ ਨਾਲ ਦਿਆਂ ਨੂੰ ਰੱਖਦੇ ਤੇ ਹੈ, ਅਜੇ ਨੂੰ ਰੱਖਣਾ ਚਾਹੇ ਰੱਖ ਸਕਦੇ ਆ, ਬਾਹਰ ਵੀ ਕੱਢ ਸਕਦੇ ਆ, ਕਿਉਂਕਿ ਉਹਨਾਂ ਨੇ ਆਪਣਾ ਹੀ ਹੋਲਡ ਇੰਨਾ ਕੁ ਬਣਾ ਲਿਆ। ਤੁਸੀਂ ਉਹਨਾਂ ਦੀ ਆਪਣੀ ਪਾਰਟੀ ਦੀ ਦਿੱਲੀ ਦੇ ਵਿੱਚ ਜਿਹੜੀ ਯੂਨੀਅਨ ਗਵਰਨਮੈਂਟ ਦੇ ਵਿੱਚ ਮੈਜੋਰਿਟੀ ਹੈਗੀ ਆ, ਉਹ ਕੀਤਾ ਉਹਨਾਂ ਨੇ ਇਹੀ ਆ, ਸਟੈਪ ਬਾਈ ਸਟੈਪ ਨਾਲ ਦਿਆਂ ਨੂੰ ਜੋੜ ਕੇ। ਅਮਰ ਬੇਲ ਵਾਲਾ ਤੁਹਾਡਾ ਕਿੱਸਾ ਜਿਹੜਾ ਉਹ ਠੀਕ ਆ, ਉਹਨਾਂ ਦਾ ਸਾਥ ਚੂਸ ਕੇ ਆਪ ਵੱਡੇ ਹੋ ਗਏ ਤੇ ਉਹ ਪਰਾਂ ਡਿੱਗ ਪਏ। ਗਾਂ ਵੀ ਇੰਜ ਹੀ ਹੁੰਦਾ ਰਹੂਗਾ। ਤੁਹਾਨੂੰ ਯਾਦ ਹੈ ਜਿਹੜੀ ਆਪਾਂ ਪਿੱਛੇ ਡਿਬੇਟ ਕੀਤੀ ਸੀ, ਉਹ ਭੰਡਾਰੀ ਹੋਣੀ ਬੀਜੇਪੀ ਦੇ ਆਏ ਸੀਗੇ ਤੇ ਉਹਨਾਂ ਨੇ ਸਾਫ ਕਿਹਾ ਸੀ ਕਿ ਸਾਡੀ ਪਾਰਟੀ ਪਾਰਟੀ ਨਹੀਂ ਹੈ, ਇੱਕ ਕੰਪੇਨ ਆ, ਇੱਕ ਮੁਹਿੰਮ ਆ, ਔਰ ਜਿਸ ਦੇ ਵਿੱਚ ਸਾਨੂੰ ਗੁੜਤੀ ਇਸ ਗੱਲ ਦੀ ਦਿੱਤੀ ਜਾਂਦੀ ਹੈ ਕਿ ਰਾਸ਼ਟਰਵਾਦ ਦੀ ਔਰ ਦੇਸ਼ ਭਗਤੀ ਦੀ, ਔਰ ਇਸ ਲਈ ਉਹ ਸਾਡੇ ਲਈ ਸਭ ਤੋਂ ਪ੍ਰਾਈਮ ਚੀਜ਼ ਆ। ਰਾਸ਼ਟਰਵਾਦ ਕਿਹੜਾ ਆ? ਹਿੰਦੂ ਰਾਸ਼ਟਰਵਾਦ ਆ। ਇਸ ਲਈ ਉਹਨਾਂ ਦਾ ਮਿਸ਼ਨ ਬੜਾ ਕਲੀਅਰ ਆ ਕਿ ਅਸੀਂ ਇਸ ਦੇਸ਼ ਨੂੰ ਇੱਕ ਹਿੰਦੂ ਰਾਸ਼ਟਰ ਬਣਾਉਣਾ। ਤੁਸੀਂ ਦੇਖੋ ਇਹ ਸ਼ੁਰੂਆਤ ਬੜੇ ਵੱਡੇ ਪੱਧਰ ਤੇ ਹੋ ਚੁੱਕੀ ਹੈ, ਥੋੜ੍ਹੀ ਦੇਰ ਬਾਅਦ ਇਹ ਕਾਂਸਟੀਟਿਊਸ਼ਨ ਬਦਲਿਆ ਜਾਊਗਾ, ਔਰ ਫਿਰ ਇਹ ਕਈ ਤੇ ਕਹਿ ਰਹੇ ਆ ਕਿ ਬੀਜੇਪੀ ਦਾ ਜਿਹੜਾ ਛੇਤੀ ਹੋਰ 5-4 ਸਾਲਾਂ ਦੇ ਅੰਦਰ ਹੀ ਇੱਕ ਕਿਸਮ ਦਾ ਇੱਧਰ ਨੂੰ ਚੱਲਣਗੇ, ਉਹ ਇਸ ਕਿਸਮ ਦੀ ਕੋਈ ਲੋਕ ਡੇਟ ਵੀ ਤੈਅ ਕਰਦੇ ਆ, ਤੇ ਇਸ ਕਰਕੇ ਕਈ ਸਟੈਪ ਫਾਸਟ ਵੀ ਹੈਗੇ। ਹੁਣ ਇਹੀ ਕਾਰਨ ਹੈਗਾ ਕਿ ਜਿੱਥੇ ਮਰਜ਼ੀ ਵੀ ਉਹ ਗੱਲ ਕਰ ਲੈਣ, ਜਿਹੜਾ ਅਕਾਲੀ ਦਲ ਦਾ ਵੀ ਇੱਕ ਬਾਹਰ ਆਉਣ ਦਾ ਕਾਰਨ ਇਹ ਹੈ ਕਿ ਨਹੀਂ ਅਲਟੀਮੇਟਲੀ ਲੌਂਗ ਰਨ ਦੇ ਵਿੱਚ ਉਹ ਨਹੀਂ ਸੀ ਚੱਲ ਸਕਦੇ, ਬਿਲਕੁਲ ਜਿੰਨੇ ਕੁ ਬਚੇ ਸੀ ਉਹ ਵੀ ਖਤਮ ਹੋਣੇ ਸੀ, ਇਹ ਬਾਹਰ ਆ ਗਏ ਆ, ਅਜੇ ਵੀ ਕੰਮ ਉਹ ਨਹੀਂ ਉਨੀ ਤੇਜ਼ੀ ਨਾਲ ਕਰ ਪਾ ਰਹੇ, ਪਤਾ ਨਹੀਂ ਕਾਰਨ ਕੀ ਆ, ਕੰਮ ਦੀ ਆਦਤ ਨਹੀਂ ਰਹੀ ਜਾਂ ਅਜੇ ਬੀਜੇਪੀ ਉਹਨਾਂ ਨੂੰ ਡਰਾਉਂਦੀ ਆ, ਇਹ ਤੇ ਹੁਣ ਦੱਸਣਗੇ ਉਹਨਾਂ ਦੇ ਪ੍ਰਵਕਤਾ ਹੀ ਦੱਸਣਗੇ। ਪਰ ਜਿਸ ਢੰਗ ਨਾਲ ਧੜੱਲੇ ਨਾਲ ਬਾਕੀ ਸਾਰੀ ਕਿਸਾਨੀ ਲੱਗੀ ਆ, ਪੰਜਾਬ ਲੱਗਾ ਜਿਵੇਂ ਲੱਗਣਾ ਚਾਹੀਦਾ ਸੀਗਾ, ਉਹ ਅਜੇ ਅਕਾਲੀ ਦਲ ਦਾ ਵੀ ਨਹੀਂ ਨਜ਼ਰ ਆ ਰਿਹਾ। ਪਰ ਮੈਂ ਇੱਕ ਨਿੱਕੀ ਗੱਲ ਜ਼ਰੂਰ ਬਿਹਾਰ ਬਾਰੇ ਕਹੂੰਗਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਉਹਨਾਂ ਨੇ ਆਪਣਾ ਸੀਮਾਂਚਲ ਦੀ ਗੱਲ ਕਰਕੇ ਹੋਰ ਸਾਰੀ ਗੱਲ ਕਰਕੇ ਇੱਕ ਕੈਂਚੀ ਵੀ ਵੱਡੀ ਲੈ ਕੇ ਗਈ, ਉਹ ਜਿਸ ਤਰ੍ਹਾਂ ਕੈਂਚਾ ਕੈਂਚੀ ਨਹੀਂ ਕੈਂਚਾ ਜਿਹੜਾ ਵੱਡਾ ਵਾੜ ਕੱਟਦਾ ਹੁੰਦਾ ਨਾ, ਜਿਹੜਾ ਜਿਹੜੇ ਮਾਲੀਆਂ ਕੋਲ ਹੁੰਦਾ, ਇੱਕ ਉਹਦੀ ਜਿਹੜਾ ਬਲੇਡ ਸੀਗਾ ਉਹ ਅਵੈਸੀ ਸੀਗਾ ਤੇ ਦੂਜਾ ਉਹਦਾ ਬਲੇਡ ਚਿਰਾਗ ਪਾਸਵਾਨ ਸੀ, ਧੜਾ ਧੜ ਕਟਾ ਕੇ ਉਹਨਾਂ ਨੇ ਆਪਣੀ ਜਿਹੜੀ ਆ ਸੋਹਣਾ ਘਰ ਬਣਾ ਲਿਆ, ਔਰ ਦੂਜਿਆਂ ਦਾ ਜਿਹੜਾ ਕੰਮ ਸੀਗਾ ਉਹ ਨਿਤਿਸ਼ ਦਾ ਉਹ ਕਾਫੀ ਪੱਠਾ ਬਿਠਾ ਤਾ। ਹੁਣ ਇਸ ਵੇਲੇ ਵੀ ਜਿਹੜਾ ਉੱਥੇ ਬਣੂਗਾ ਉਹਦਾ ਦੇਖ ਲਿਓ ਤੁਸੀਂ, ਇੱਕ ਵਾਰੀ ਜੇ ਜ਼ਰੂਰ ਨਿਤਿਸ਼ ਨੂੰ ਬਣਾ ਦੇਣਗੇ, ਕਿਉਂਕਿ ਉਹਨਾਂ ਨੂੰ ਮਹਾਰਾਸ਼ਟਰ ਵਾਲੇ ਹੱਥ ਲੱਗ ਚੁੱਕੇ ਆ ਕਿ ਉੱਥੇ ਜਦੋਂ ਇਹ ਆਕੜੇ ਸੀ ਕਿ ਨਹੀਂ ਆਪਣੀ ਬਣਾਉਣੀ ਆ ਤੇ ਉੱਥੇ ਮਹਿੰਗਾ ਪੈ ਗਿਆ, ਹੁਣ ਉਸ ਨੂੰ ਰੱਖਣ ਲਈ ਉਹਦੇ ਬਾਅਦ ਜਿਹੜੇ ਇਹਨਾਂ ਦੇ ਆਪਣੇ 74 ਆ ਉਹ 43 ਦੇ ਥੱਲੇ ਥੋੜੀ ਲੱਗਣਗੇ, ਉਹ ਤੇ ਪਹਿਲਾਂ ਹੀ ਉਸੜ ਵੱਟੀਆਂ ਲੈਣ ਲੱਗ ਪਏ, ਵੀ ਇਹ ਕਿਵੇਂ ਹੋਵੇ ਕਿ ਬੰਦੇ 74 ਸਾਡੇ ਹੋਣ, ਉਹ ਫਿਰ ਉਹਨਾਂ ਨੂੰ ਜਾਂ ਤੇ ਪਰਾਂ ਕਰਕੇ ਦੁਬਾਰਾ ਇਲੈਕਸ਼ਨ ਕਰਾਉਣਗੇ। ਰਸਮਜੀਤ ਸਿੰਘ, ਥੋੜਾ ਇੱਕ ਸਮੀਕਰਨ ਮੈਂ ਵੀ ਇਹਦੇ 'ਚ ਤੁਹਾਡੇ ਤੋਂ ਸਮਝ ਲਵਾਂ, ਕਿਤੇ ਐਂ ਤਾਂ ਨਹੀਂ ਹੋ ਸਕਦਾ ਕਿ ਜੇ ਉੱਥੇ 73-44 ਵਾਲਾ ਜਿਹੜਾ ਤੁਸੀਂ ਸਮੀਕਰਨ ਕਹਿ ਰਹੇ ਹੋ ਉਹਦੇ ਵਿਚਾਲੇ ਫਿਰ ਤੇਜਸਵੀ ਯਾਦਵ ਹਰਾਂ ਦੀ ਐਂਟਰੀ ਹੋਵੇ, ਨੀਤੀਸ਼ ਦੇ ਨਾਲ ਹੱਥ ਮਿਲੇ ਤੇ ਬੀਜੇਪੀ ਬਾਹਰ ਹੋ ਜਾਵੇ ਉੱਥੋਂ? ਇਹ ਪੋਸੀਬਲ ਹੈ ਕਿ ਨਹੀਂ? ਸਕਦਾ ਹੈਗਾ, ਇਹ ਹੋ ਸਕਦਾ, ਇਹ ਕਦੋਂ ਕਰੂਗਾ? ਪਹਿਲਾਂ ਤੇ ਉਹ ਚੀਫ ਮਿਨਿਸਟਰ ਬਣੂਗਾ, ਉਹ ਵੀ ਬਥੇਰਾ ਲਾਲਚੀ ਹੈ ਸੱਤਾ ਦਾ, ਔਰ ਕੋਈ ਮਾੜੀ ਗੱਲ ਨਹੀਂ ਹੈ, ਪਾਰਟੀਆਂ ਸੱਤਾ ਲਈ ਜਾਂਦੀਆਂ, ਉਹ ਪਹਿਲਾਂ ਚੀਫ ਮਿਨਿਸਟਰ ਸਾਲ ਬਾਅਦ ਡੱਡੂ ਵਾਂਗ ਟਪੂਸਣੀ ਮਾਰ ਕੇ ਨਾ ਆ ਸਕਦਾ, ਜਾਂ ਫਿਰ ਦੁਬਾਰਾ ਇਲੈਕਸ਼ਨ ਹੋਊਗੀ। ਹੁਣ ਇਹ ਤੇਜਸਵੀ ਹੋਣੀ ਉਦੋਂ ਫੈਸਲਾ ਕਰਨਗੇ ਕਿ ਦੁਬਾਰਾ ਇਲੈਕਸ਼ਨ ਕਰਾਉਣੀ ਆ, ਦੁਬਾਰਾ ਮਹਾਂਗਠਬੰਧਨ ਬਣਾਉਣਾ ਜਾਂ ਉੱਧਰ ਨੂੰ ਜਾਣਾ। ਪਰ ਇੱਕ ਗੱਲ ਜ਼ਰੂਰ ਆ ਕਿ ਇਸ ਗੱਲ ਦੇ ਵਿੱਚ ਤਿੰਨ ਬੰਦੇ ਧਿਰਾਂ ਨੇ ਬਹੁਤ ਇਸ ਇਲੈਕਸ਼ਨ ਦੇ ਵਿੱਚ ਗੇਨ ਕੀਤਾ ਆ। ਬੀਜੇਪੀ ਆਫਕੋਰਸ ਜਿਹੜਾ ਤੁਹਾਡਾ ਅੱਜ ਦਾ ਟੋਪਿਕ ਆ, ਉਹਨਾਂ ਦਾ ਜਿਹੜਾ ਤੁਸੀਂ ਕਹਿੰਦੇ ਅਗਲਾ ਟਾਰਗੇਟ ਕੀ, ਬੜਾ ਸਾਫ਼ ਆ, ਵੈਸਟ ਬੰਗਾਲ ਟਾਰਗੇਟ ਆ, ਆਸਾਮ ਟਾਰਗੇਟ ਆ, ਆਸਾਮ 'ਚੋਂ ਕਾਫ਼ੀ ਉਹਨਾਂ ਨੇ ਐਂਟਰੀ ਮਾਰੀ ਵੀ ਹੈਗੀ, ਤੇ ਉਦੋਂ ਬਾਅਦ ਕੇਰਲਾ ਤੇ ਤਾਮਿਲਨਾਡੂ ਵੱਲ ਥੋੜ੍ਹੀ ਬਹੁਤ ਜਾਣ ਦੀ ਕੋਸ਼ਿਸ਼ ਕਰਨਗੇ, ਉੱਥੇ ਕੋਈ ਬਹੁਤਾ ਉਹਨਾਂ ਦਾ ਅਜੇ ਪੈਰ ਲੱਗਣ ਦੀ ਉਮੀਦ ਨਹੀਂ ਆ, ਪਰ ਕੁਛ ਇਹੋ ਜਿਹਾ ਹੀ ਕੁਛ ਨਾ ਗੰਢ ਧੁੱਪ ਕਰਕੇ ਐਂਟਰੀ ਮਾਰਦੇ ਆ, ਬਾਅਦ ਵਿੱਚ ਜਿਸ ਤਰ੍ਹਾਂ ਊਠ ਜਿਹੜਾ ਸਿਰ ਥੱਲੇ ਲੈ ਜਾਂਦਾ, ਪਹਿਲਾਂ ਅੰਦਰ ਕਰ ਜਾਂਦਾ
ਫਿਰ ਉਠ ਕਹਿੰਦਾ ਯਾਰ ਮੈਂ ਤੇ ਵੱਡਾ ਤੂੰ ਬਾਹਰ ਬਹਿ ਜਾ ਮੈਂ ਅੰਦਰ ਹੀ ਰਹਿੰਦਾ ਮੇਰੇ ਕੋ ਨੀ ਬਾਹਰ ਜਾਇਆ ਜਾਂਦਾ ਉਹ ਉਠ ਵਾਲਾ ਕੰਮ ਬੀਜੇਪੀ ਦਾ ਹੈਗਾ ਇਹਨਾਂ ਦੀ ਆਪਣੀ ਰਾਜਨੀਤੀ ਆ ਉਹਦੇ ਤੇ ਉਹ ਬੜੇ ਕਾਮਯਾਬ ਹੈਗੇ ਆ ਹਾਂਜੀ ਕੇਪੀ ਸਿੰਘ ਦਿਵਾਨ ਮਿੱਤਰ ਰੋੜਾ ਜੀ ਇਹਨਾਂ ਤਾਂ ਬੜੀਆਂ ਐਗਜ਼ਾਮਪਲਸ ਦਿੱਤੀਆਂ ਮੈਨੂੰ ਤਾਂ ਐਗਜ਼ਾਮਪਲਸ ਵੀ ਨਹੀਂ ਦੇਣੀਆਂ ਆਉਂਦੀਆਂ ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਤੁਸੀਂ ਸਰ ਕਿੱਥੇ ਕਿੱਥੇ ਸਿਰ ਪਸਾਉਣਾ ਹੁਣ ਦਿਵਾਨ ਮਿੱਤਰ ਰੋੜਾ ਜੀ ਪ੍ਰੋਫੈਸਰ ਮਨਜੀਤ ਸਿੰਘ ਜੀ ਬੜੇ ਬੁੱਧੀਜੀਵੀ ਆ ਮੈਂ ਇਹਨਾਂ ਦਾ ਸਨਮਾਨ ਕਰਦਾ ਪਰ ਪ੍ਰੋਫੈਸਰ ਸਾਹਿਬ ਇਹ ਭੁੱਲ ਗਿਆ ਕਿ ਜਿਸ ਵੇਲੇ 1947 ਦੇ ਵਿੱਚ ਦੇਸ਼ ਦਾ ਵਿਭਾਜਨ ਹੋਇਆ ਉਹ ਟੂ ਨੇਸ਼ਨ ਥਿਊਰੀ ਦੇ ਆਧਾਰ ਤੇ ਹੋਇਆ ਔਰ ਹਿੰਦੁਸਤਾਨ ਜੇ ਬਣਿਆ ਤੇ ਹਿੰਦੂ ਰਾਸ਼ਟਰਵਾਦ ਦੇ ਆਧਾਰ ਤੇ ਬਣਿਆ ਲੇਕਿਨ ਜਿਸ ਵੇਲੇ ਸੰਵਿਧਾਨ 1950 ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ ਤਾਂ ਉਹ ਇੱਕ ਸੈਕੂਲਰ ਸੰਵਿਧਾਨ ਸੀ ਔਰ ਇਹ ਦੇਸ਼ ਜਿਹੜਾ ਵੈ ਇਹ ਹਿੰਦੂ ਰਾਸ਼ਟਰਵਾਦ ਦੀ ਥਿਊਰੀ ਤੇ ਨਹੀਂ ਚੱਲ ਰਿਹਾ ਇਹ ਸੰਵਿਧਾਨ ਦੀ ਥਿਊਰੀ ਤੇ ਚੱਲ ਰਿਹਾ ਮੋਦੀ ਜੀ ਜੇ ਅੱਜ ਸ਼ਾਸਨ ਚਲਾ ਰਹੇ ਆ ਇਸ ਮੁਲਕ ਦੇ ਵਿੱਚ ਤੇ ਉਹ ਸੰਵਿਧਾਨ ਦੇ ਮੁਤਾਬਕ ਚਲਾ ਰਹੇ ਆ ਇਹ ਵਾਰ ਵਾਰ ਜਿਹੜੀ ਗੱਲ ਪ੍ਰੋਫੈਸਰ ਮਨਜੀਤ ਸਿੰਘ ਜੀ ਹਰ ਵਾਰੀ ਕਰਦੇ ਆ ਕਿਤੇ ਵੀ ਮੋਦੀ ਜੀ ਨੇ ਹਿੰਦੂ ਰਾਸ਼ਟਰਵਾਦ ਦੀ ਗੱਲ ਨਹੀਂ ਕੀਤੀ ਔਰ ਪੰਜਾਬ ਦੇ ਵਿੱਚ ਵੀ ਇਹਨਾਂ ਨੂੰ ਇਹੀ ਡਰ ਲੱਗ ਰਿਹਾ ਭਾਈ ਸਾਹਿਬ ਸਾਰਿਆਂ ਨਾਲੋਂ ਜ਼ਿਆਦਾ ਪੰਜਾਬ 'ਚ ਸਮਰਥਨ ਪੰਜਾਬੀਆਂ ਦਾ ਵਾ ਬੀਜੇਪੀ ਨੂੰ ਔਰ ਪਤਾ ਲੱਗ ਜੂਗਾ ਜਿਸ ਵੇਲੇ ਪੰਜਾਬ ਦੇ ਵਿੱਚ ਇਲੈਕਸ਼ਨ ਹੋਊਗਾ ਔਰ ਤੁਸੀਂ ਤਾਂ ਕਹਿ ਰਹੇ ਸੀ ਅੱਜ ਤੋਂ ਪਹਿਲੇ ਕਿ ਪੂਰੇ ਦੇਸ਼ ਦੇ ਕਿਸਾਨ ਜਿਹੜੇ ਆ ਉਹ ਬੀਜੇਪੀ ਦੇ ਵਿਰੋਧ 'ਚ ਖੜੇ ਹੋ ਗਏ ਆ ਤੇ ਕਿਸਾਨਾਂ ਨੇ ਹੀ ਵੋਟਾਂ ਪਾਈਆਂ ਜਿਹੜੀਆਂ ਅੱਜ ਬੀਜੇਪੀ ਨੂੰ 11 ਸਟੇਟਾਂ ਦੇ ਵਿੱਚ ਸਮਰਥਨ ਮਿਲਿਆ ਬਿਹਾਰ ਦੇ ਵਿੱਚ ਸਮਰਥਨ ਮਿਲਿਆ ਬਿਨਾਂ ਕਿਸਾਨਾਂ ਤੋਂ ਬੀਜੇਪੀ ਨਹੀਂ ਅੱਗੇ ਆ ਸਕਦੀ ਇਹ ਐਕਸਪੋਜ਼ ਹੋ ਗਈ ਹੈ ਕਾਂਗਰਸ ਐਕਸਪੋਜ਼ ਹੋ ਗਈ ਹੈ ਆਮ ਆਦਮੀ ਪਾਰਟੀ ਐਕਸਪੋਜ਼ ਹੋ ਗਈ ਹੈ ਦਵਾਨੇ ਮਿਤਰੋੜਾ ਜੀ ਦਵਾਨੇ ਮਿਤਰੋੜਾ ਜੀ ਦਵਾਨੇ ਮਿਤਰੋੜਾ ਜੀ ਇਹ ਮਤਲਬ ਅਸੀਂ ਮੰਨ ਕੇ ਚੱਲੀਏ ਕਿ ਜਿਹੜੀ ਬੈਠਕ ਕਰਨ ਜਾ ਰਹੇ ਹਾਂ ਉਹ ਸਿਰਫ ਫਾਰਮੈਲਿਟੀ ਰਹਿ ਗਈ ਫੈਸਲਾ ਤਾਂ ਕਰਤਾ ਕਿਸਾਨਾਂ ਨੇ ਤੁਹਾਡੇ ਮੁਤਾਬਕ ਹੁਣ ਕੀ ਰਹਿ ਗਿਆ ਪਿੱਛੇ ਸਰ ਬੈਠਕ ਨਾ ਨਹੀਂ ਸੈਟੀਸਫੈਕਸ਼ਨ ਹੋਏਗੀ ਕਿਸਾਨਾਂ ਦੀ ਕਿਸਾਨ ਜਥੇਬੰਦੀਆਂ ਦੀ ਪੂਰੇ ਤਰੀਕੇ ਦੇ ਨਾਲ ਸੈਟੀਸਫੈਕਸ਼ਨ ਹੋਏਗੀ ਔਰ ਉੱਥੇ ਬਾਕੀ ਪਾਰਟੀਆਂ ਐਕਸਪੋਜ਼ ਹੋਣਗੀਆਂ ਜਿਹੜੀਆਂ ਪਾਰਟੀਆਂ ਸਰ ਪਾਰਟੀਆਂ ਦੀ ਗੱਲ ਨਹੀਂ ਕਰ ਰਿਹਾ ਸਰ ਮੈਂ ਦਵਾਨੇ ਮਿਤਰੋੜਾ ਜੀ ਮੈਂ ਤਾਂ ਕਿਸਾਨਾਂ ਦੀ ਗੱਲ ਕਰ ਰਿਹਾ ਸਰ ਆਪਾਂ ਪਾਰਟੀਆਂ ਦੇ ਕਿਸਾਨਾਂ ਨੂੰ ਇਕੱਠੇ ਨਾ ਕਰੀਏ ਸਰ ਅਲੱਗ-ਅਲੱਗ ਰੱਖੀਏ ਦੇਖੋ ਐਸਾ ਹੈ ਕਿ ਅੱਜ ਤੱਕਨ ਇਹ ਅਕਾਲੀ ਦਲ ਵਾਲੇ ਕਹਿ ਰਹੇ ਜੀ ਅਸੀਂ 15 ਸਾਲ ਰਾਜ ਕੀਤਾ ਇਹ ਡਿਵੈਲਪਮੈਂਟ ਦੀ ਗੱਲ ਕਰਦੇ ਇਹਨਾਂ ਨੂੰ ਪੁੱਛੋ ਕਿ ਗਡਕਰੀ ਜੀ ਤਾਂ ਤੁਹਾਡੇ ਇੱਥੇ ਜਿੰਨੇ ਫਲਾਈਓਵਰ ਬਣੇ ਆ ਪੰਜਾਬ ਦੇ ਵਿੱਚ ਹਾਈਵੇ ਬਣੇ ਉਹ ਤਾਂ ਗਡਕਰੀ ਜੀ ਮੂਰਤ ਕਰਕੇ ਗਏ ਇਹ ਅੱਜ ਇਕੱਲੇ ਅਕਾਲੀ ਦਲ ਦੀਆਂ ਗੱਲਾਂ ਕਰੀ ਜਾਂਦੇ ਆ ਜੀ ਆ ਰਿਹਾ ਕਲੀਅਰ ਸਾਹਿਬ ਆ ਰਿਹਾ ਪੰਜ ਵਾਰੀ ਮੁੱਖ ਮੰਤਰੀ ਰਹੇ ਵੱਡੇ ਬਾਦਲ ਮੈਂ ਉਹਨਾਂ ਦਾ ਸਨਮਾਨ ਕਰਦਾ ਉਹ ਆਪਣੇ ਮੂੰਹ ਉਹ ਕਹਿੰਦੇ ਸੀ ਅਸੀਂ ਬੀਜੇਪੀ ਤੋਂ ਬਿਨਾਂ ਪੰਜਾਬ 'ਚ ਨਹੀਂ ਆ ਸਕਦੇ ਦਵਾਨਾ ਮਿਤਰੋੜਾ ਜੀ ਅਕਾਲੀ ਬੀਜੇਪੀ ਸਰਕਾਰ ਨੇ ਵਿਕਾਸ ਕੀਤਾ ਪੰਜਾਬ ਦਾ ਜਾਂ ਨਹੀਂ ਅੱਜ ਤੁਸੀਂ ਮਹਾਰਾਜ 2 ਘੰਟੇ ਦੇ ਵਿੱਚ ਕਿਤੇ ਵੀ ਪਹੁੰਚ ਸਕਦੇ ਹੋ ਪੰਜਾਬ 'ਚ ਸਰ ਸੜਕਾਂ ਇਕੱਲਾ ਵਿਕਾਸ ਨਹੀਂ ਹੁੰਦੀਆਂ ਦਵਾਨਾ ਮਿਤਰੋੜਾ ਜੀ ਸੜਕਾਂ ਇਕੱਲਾ ਵਿਕਾਸ ਨਹੀਂ ਹੁੰਦੀਆਂ ਸਰ ਇਨਫਰਾਸਟ੍ਰਕਚਰ ਵਿਕਾਸ ਨਹੀਂ ਹੁੰਦਾ ਅੱਜ ਜਿਹੜਾ ਕਟੜਾ ਹਾਈਵੇ ਐਕਸਪ੍ਰੈਸ ਬਣ ਰਿਹਾ ਤੁਸੀਂ ਪਟਿਆਲਾ ਜੇ ਚੰਡੀਗੜ੍ਹ ਬੈਠੇ ਹੋ 2 ਘੰਟੇ ਦੇ ਵਿੱਚ ਤੁਸੀਂ ਅੰਮ੍ਰਿਤਸਰ ਪਹੁੰਚ ਸਕਦੇ ਹੋ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਪਟਿਆਲੇ ਤੋਂ ਪ੍ਰੋਫੈਸਰ ਮਨਜੀਤ ਸਿੰਘ ਜੀ 2 ਘੰਟੇ ਦੇ ਵਿੱਚ ਪਹੁੰਚਣਗੇ ਅੰਮ੍ਰਿਤਸਰ ਇਹ ਵਿਕਾਸ ਨਹੀਂ ਹੈ ਬਿਜ਼ਨਸ ਕਿੰਨਾ ਡਿਵੈਲਪ ਹੋਏਗਾ ਉਹਦੀ ਗੱਡੀ ਵੀ ਚਾਹੀਦੀ ਆ ਅਸੀਂ ਤਾਂ ਉਹਦੀ ਗੱਲ ਕਰ ਰਹੇ ਹਾਂ ਜਿਹਨਾਂ ਕੋਲ ਗੱਡਾ ਵੀ ਨਹੀਂ ਹੈਗਾ ਚਲੋ ਠੀਕ ਹੈ ਦਵਾਨਾ ਮਿਤਰੋੜਾ ਜੀ ਅੱਜ ਤੁਸੀਂ ਬਹੁਤ ਕੁਝ ਕਹਿ ਸਕਦੇ ਦਵਾਨਾ ਮਿਤਰੋੜਾ ਜੀ ਅੱਜ ਬਹੁਤ ਕੁਝ ਕਹਿ ਸਕਦੇ ਸਰਕਾਰ ਤੁਹਾਨੂੰ ਗੱਡੀਆਂ ਵੀ ਲੈ ਕੇ ਦੇਵੇ ਅਰਸ਼ਦੀਪ ਕਲੇਰ ਜੀ ਇਹ ਤਾਂ ਗਡਕਰੀ ਸਾਹਿਬ ਨੇ ਸੜਕਾਂ ਬਣਵਾਤੀਆਂ ਸਰ ਇਹ ਤਾਂ ਤੁਸੀਂ ਕਹਿੰਦੇ ਸੀ ਬੰਬ ਵਰਗੀਆਂ ਸੜਕਾਂ ਪਤਾ ਨਹੀਂ ਕੀ ਕਹਿੰਦੇ ਹੁੰਦੇ ਸੀਗੇ ਕਿ ਬੰਬ ਸਿੱਟ ਦਿਓ ਸੜਕ ਨਹੀਂ ਟੁੱਟੂਗੀ ਸਰ ਇਹ ਗਡਕਰੀ ਸਾਹਿਬ ਕਰਕੇ ਕਹਿੰਦੇ ਸੀ ਕਲੇਰ ਸਾਹਿਬ ਕੇਪੀ ਜੀ ਗੱਲ ਇਹ ਹੈਗੀ ਹੈ ਕਿ ਮੈਂ ਇਹ ਗੱਲ ਕਹੀ ਸੀ ਕਿ 23 ਸਾਲਾਂ ਚੋਂ 15 ਸਾਲ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਰਿਹਾ ਬੀਜੇਪੀ ਉਹ 'ਚ ਭਾਗੀਦਾਰ ਰਹੀ ਹੈ ਦੀਵਾਨ ਜੀ ਵੈਸੀ ਗੱਲ ਨੂੰ ਦੂਜੇ ਪਾਸੇ ਲੈ ਗਏ ਔਰ ਦੂਜੀ ਗੱਲ ਮੈਂ ਇਹਨਾਂ ਨੂੰ ਕਹਿ ਦਿਆਂ ਅਗਰ ਇਹ ਗੱਲਾਂ ਤੇ ਆ ਗਏ ਤਾਂ 2014 ਤੋਂ ਪਹਿਲਾਂ ਬੀਜੇਪੀ ਦੀ ਸਥਿਤੀ ਯਾਦ ਕਰ ਲੈਣ ਕੀ ਹੁੰਦੀ ਸੀ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹਨਾਂ ਦੀ ਬਹੁਤ ਬਾਹ ਫੜੀ ਹੈ 2 MPਾਂ ਤੋਂ ਉਰੇ ਤੱਕ ਪਹੁੰਚੇ ਨੇ ਔਰ ਮਾਫ ਕਰਨਾ ਜੋ ਇਹਨਾਂ ਦੀ ਬਾਡੀ ਲੈਂਗੁਏਜ ਹੈ ਜਿਸ ਤਰ੍ਹਾਂ ਦੀ ਇਹ ਗੱਲ ਕਰਦੇ ਨੇ ਇਸੇ ਗੱਲ ਕਰਕੇ ਹੀ ਪੰਜਾਬ ਦੇ ਵਿੱਚ ਅੱਜ ਬੀਜੇਪੀ ਦੇ ਲੀਡਰਾਂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋਇਆ ਹੋਇਆ ਇਹ ਜਿਹੜਾ ਕਿਸਾਨਾਂ ਨੂੰ ਦਿੱਲੀ ਬੁਲਾਇਆ ਗਿਆ ਜਾਂ ਕਿਸਾਨਾਂ ਦੇ ਪ੍ਰੈਸ਼ਰ ਅੱਗੇ ਮੀਟਿੰਗ ਰੱਖੀ ਗਈ ਹੈ ਤਾਂ ਰੱਖੀ ਗਈ ਹੈ ਜਦੋਂ ਪੰਜਾਬੀਆਂ ਨੇ ਕਿਸਾਨਾਂ ਨੇ ਘਰੋਂ ਨਿਕਲਣਾ ਬੰਦ ਕਰਤਾ ਸੀ ਮੈਂ ਇਹਨਾਂ ਨੂੰ ਕੋਈ ਜ਼ਿਆਦਾ ਕਹਿਣਾ ਨਹੀਂ ਚਾਹੁੰਦਾ ਮੈਂ ਅੱਜ ਵੀ ਇਹ ਗੱਲ ਕਹਿਣਾ ਕਿ ਪਹਿਲਾਂ ਕਿਸਾਨਾਂ ਦੇ ਮਸਲੇ ਹੱਲ ਕਰਾਓ ਕੱਲ ਨੂੰ ਉਹਨਾਂ ਦੀ ਜੋ ਡਿਮਾਂਡਾਂ ਨੇ ਉਹ ਪੂਰੀਆਂ ਕਰੋ ਅਸੀਂ ਫਿਰ ਕਹਾਂਗੇ ਕਿ ਹਾਂ ਜੀ ਤੁਸੀਂ ਉੱਥੇ ਮੀਟਿੰਗ 'ਚ ਕੋਈ ਚੰਗਾ ਕੰਮ ਕੀਤਾ ਔਰ ਦੂਜੇ ਪਾਸੇ ਮੈਂ ਕੇਪੀ ਜੀ ਇਹ ਗੱਲ ਜ਼ਰੂਰ ਕਹੂੰ ਯੂਥ ਹੋਣ ਦੇ ਨਾਤੇ ਰਾਣਾ ਬਲਜੀਤ ਜੀ ਮੇਰੇ ਨਾਲ ਇਸ ਗੱਲ ਤੇ ਐਗਰੀ ਹੋਣਗੇ ਕਿ ਬਿਹਾਰ ਦੇ ਨਤੀਜੇ ਜੋ ਮਰਜ਼ੀ ਰਹੇ ਹੋਣ ਪਰ ਉੱਥੇ ਜੋ ਤੇਜਸਵੀ ਯਾਦਵ ਨੇ ਪਰਫਾਰਮੈਂਸ ਕੀਤੀ ਹੈ ਉਹ ਬਹੁਤ ਸ਼ਲਾਘਾਯੋਗ ਹੈ ਇੱਕ 31 ਸਾਲ ਦੇ ਮੁੰਡੇ ਨੇ
प्रधानमंत्री मोदी नूं और नीतीश कुमार नूं बराबर की टक्कर दी है, और शायद अगर उत्थे समीकरण इस तरह के ना होंगे जिस तरह के उत्थे समीकरण बने हुए सी, या कांग्रेस बहुत डाउन चली गई, तो तेजस्वी यादव मुख्यमंत्री भी बन सकता सी। इस गल ते भी उत्थे एक नवे लीडर का जन्म होया जो बहुत चंगी गल है। और दूसरे पासे ठीक है, बीजेपी का कोई भी अपना एजेंडा, बीजेपी आवे चोन मैदान सब लई खुला, अपना प्रोग्राम दवे लड़े, और जो इलेक्शन दे विच लोग फतवा देणगे सब नूं मंजूर होगा। इहदे विच कोई तौंस जमाउण वाली गल नहीं। अगर पंजाब की गल करते हैं तो 50 लाख भर्ती है श्रोमणी अकाली दल की, और सारी आधार कार्ड बेस्ड है। सो बीजेपी नूं अपना प्रोग्राम देना चाहिए। पहला 23 सीटां ते लड़दे सी, हुण 117 ते लड़ने हैं। आओ कैंडीडेट लभो, प्रोग्राम दो, बराबर की लड़ाई है, मैदान खुला, लड़ो। चलो लभो, आ गए कैंडीडेट ਲੱਭਣ ਕਾਹਦੇ ਵਾਸਤੇ, ਹਰ ਸੀਟ ਤੇ 4-4, 5-5 ਕੈਂਡੀਡੇਟ ਹੈਗੇ ਆ। ਚਲੋ ਮੈਨੂੰ ਮੈਂ ਬ੍ਰੇਕ ਲੈ ਲਾਂ ਸਰ, ਤੁਸੀਂ ਕੈਂਡੀਡੇਟ ਦੀ ਗਿਣਤੀ ਕਰ ਲਓ ਨਹੀਂ ਯਾਰ, ਮੈਂ ਬ੍ਰੇਕ ਲੈ ਲਵਾਂ। ਤੁਹਾਡੇ ਕੋਲੇ ਇੱਕ ਸੀਟ ਤੇ 10 ਹੋਣ, ਤੁਸੀਂ ਇੱਕ ਨੂੰ ਟਿਕਟ ਦਿਓ ਤੇ ਲੜੋ, ਲੜਾਈ ਸਭ ਲਈ ਖੁੱਲੀ ਹੈ। ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਲਵਾਂ, ਬ੍ਰੇਕ ਤੋਂ ਵਾਪਸ ਆਵਾਂਗੇ। ਬਿਗ ਬ੍ਰਦਰ ਬਣ ਲਈ ਭਾਜਪਾ ਨੂੰ ਕਾਹਲੀ ਕਿਉਂ ਹੈਗੀ ਹੈ? ਅਸੀਂ ਵਾਰ ਵਾਰ ਇਹ ਸਵਾਲ ਕਰ ਰਹੇ ਹਾਂ, ਬੀਜੇਪੀ ਦਾ ਅਗਲਾ ਟਾਰਗੇਟ ਕੀ, ਅਸੀਂ ਇਹ ਸਵਾਲ ਵੀ ਕਰ ਰਹੇ ਹਾਂ, ਪਰ ਖੇਤਰੀ ਪਾਰਟੀਆਂ ਕੀ ਆਪਦੇ ਖੇਤਰੀ ਏਜੰਡੇ ਤੇ ਖੜੀਆਂ, ਜਾਂ ਇਹ ਜਿਹੜੀਆਂ ਵੱਡੀਆਂ ਪਾਰਟੀਆਂ ਕੌਮੀ ਪਾਰਟੀਆਂ ਉਹਨਾਂ ਦੇ ਪ੍ਰਭਾਵ ਹੇਠ ਆ ਕੇ ਆਪਦੇ ਏਜੰਡੇ ਛੱਡ ਚੁੱਕੀਆਂ? ਬ੍ਰੇਕ ਤੋਂ ਵਾਪਸ ਆ ਕੇ ਪੁੱਛਾਂਗੇ। ਭਾਜਪਾ ਨਾਲ ਜੁੜਨ ਵਾਲੀਆਂ ਖੇਤਰੀ ਪਾਰਟੀਆਂ ਅੱਜ ਕਿੱਥੇ ਖੜੀਆਂ? ਰਾਣਾ ਬਲਜੀਤ ਚਹਿਲ, ਥੋੜ੍ਹਾ ਜਿਹਾ ਕਾਂਗਰਸ ਵਾਲੀ ਸੋਚ ਤੋਂ ਬਾਹਰ ਆ ਕੇ, ਕੌਮੀ ਪਾਰਟੀ ਵਾਲੀ ਸੋਚ ਤੋਂ ਬਾਹਰ ਆ ਕੇ ਜੇ ਖੇਤਰੀ ਪਾਰਟੀਆਂ ਦੀ ਗੱਲ ਕਰੀਏ, ਰਾਣਾ ਬਲਜੀਤ ਸਿੰਘ ਚਹਿਲ, ਨਾ ਤੁਹਾਡੀ ਪਾਰਟੀ ਨਾਲ ਖੇਤਰੀ ਪਾਰਟੀਆਂ ਅੱਗੇ ਵੱਧ ਰਹੀਆਂ ਅਤੇ ਨਾ ਬੀਜੇਪੀ ਨਾਲ ਅੱਗੇ ਵੱਧ ਰਹੀਆਂ। ਜੇ ਖੇਤਰੀ ਪਾਰਟੀਆਂ ਦੀ ਜਿਹੜੀ ਵਿਚਾਰਧਾਰਾ ਜਾਂ ਉਹਨਾਂ ਦਾ ਸਿਧਾਂਤ ਆ ਜਾਂ ਉਹਨਾਂ ਦੇ ਏਜੰਡੇ ਆ ਜਿਵੇਂ ਜਿਵੇਂ ਸੁੰਗੜਦੇ ਜਾਣਗੇ ਸਰ, ਇਹ ਲੋਕਤੰਤਰ ਲਈ ਚੰਗਾ ਸੰਕੇਤ ਨਹੀਂ ਹੈਗਾ? ਰਾਣਾ ਬਲਜੀਤ ਚਹਿਲ, ਸਿਆਸੀ ਜਾਣਕਾਰ ਇਹ ਮੰਨਦੇ ਆ, ਤੁਹਾਨੂੰ ਇੱਕ ਬਤੌਰ ਪਾਰਟੀ ਦੇ ਲੀਡਰ ਹੋਣ ਦੇ ਨਾਤੇ ਤੋਂ ਕੀ ਮਹਿਸੂਸ ਹੁੰਦਾ? ਦੇਖੋ ਕੇਪੀ ਸਾਹਿਬ, ਜਿਹੜੀਆਂ ਨੈਸ਼ਨਲ ਪਾਰਟੀਜ਼ ਹੁੰਦੀਆਂ ਜਾਂ ਆਪਣੀਆਂ ਪੰਜਾਬ ਦੀ ਜੇ ਆਪਾਂ ਗੱਲ ਕਰੀਏ, ਖੇਤਰੀ ਪਾਰਟੀ, ਇਸ ਵੇਲੇ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਲੀ ਮੰਨਦਾ, ਕਿਉਂਕਿ ਚਲੋ ਕਿਤੇ ਨਾ ਕਿਤੇ ਇਹਨਾਂ ਦੀ ਆਈਡੀਓਲੋਜੀ ਰਹੀ ਆ ਆਪਣੇ ਲੋਕਾਂ ਪ੍ਰਤੀ। ਤੇ ਜਿੰਨੇ ਆ ਤੁਸੀਂ ਹੋਰ ਪਾਰਟੀਆਂ ਦੇਖ ਰਹੇ ਹੋ ਅੱਜ ਉੱਪਰ ਕੇ ਆਈਆਂ, ਚਾਹੇ ਸੁਖਪਾਲ ਖਹਿਰਾ ਹੋ ਗਿਆ, ਚਾਹੇ ਬਹਿਸ ਹੋ ਗਏ, ਚਾਹੇ ਹੋਰ ਲੋਕ ਹੋ ਗਏ, ਉਹ ਲੋਕ ਕਿਤੇ ਨਾ ਕਿਤੇ ਸਵਾਰਥ ਨਾਲ ਜੁੜੇ ਆ। ਉਹਨਾਂ ਨੂੰ ਆਪਣੀਆਂ ਪਾਵਰ ਇੰਜੋਏ ਕਰਨ ਦਾ, ਇੱਕ ਹੁਣ ਸੁਖਪਾਲ ਖਹਿਰਾ ਨਿਕਲਿਆ, ਉਹ ਤਾਂ ਉਹਦਾ ਅੱਜ ਏਜੰਡਾ ਸੀਗਾ, ਹੋਰ ਲੋਕ ਨਿਕਲ ਰਹੇ ਆ, ਬਹਿਸ ਹੋ ਰਹੀ, ਉਹਨਾਂ ਦਾ ਅਲੱਗ ਏਜੰਡਾ ਸੀ। ਜਿੰਨਾ ਚਿਰ ਪਾਰਟੀ ਦੀ ਕੋਈ ਆਈਡੀਓਲੋਜੀ ਨਹੀਂ ਹੈਗੀ ਆਪਦੇ ਲੋਕਾਂ ਦੇ ਪ੍ਰਤੀ, ਸਟੇਟ ਦੇ ਪ੍ਰਤੀ, ਉਹਨਾਂ ਚਿਰ ਪਾਰਟੀ ਮੇਰੇ ਹਿਸਾਬ ਨਾਲ ਲੋਕ ਪ੍ਰਵਾਨ ਨਹੀਂ ਉਹਨੂੰ ਕਰਨਗੇ। ਠੀਕ ਹੈ ਰਸਮਨਜੀਤ ਸਿੰਘ, ਸਰ ਬੀਜੇਪੀ ਨੂੰ ਵਧਾਈ ਦੇ ਸਕਦੇ ਹੋ ਤੁਸੀਂ ਬਿਹਾਰ ਇਲੈਕਸ਼ਨ ਦੀ ਜਾਂ ਨਹੀਂ ਦੇਣੀ ਵਧਾਈ? ਕਿਉਂ ਨਹੀਂ ਵਧਾਈ, ਕਿਉਂ ਨਹੀਂ, 125 ਸੀਟਾਂ ਜਿੱਤੀਆਂ ਆ ਇਹਨਾਂ ਦੀ, ਬੱਲੇ ਬੱਲੇ ਆ। ਤੇ ਫਿਰ ਦੇਖੋ ਨਿਤਿਸ਼ ਨੂੰ ਵੀ 11 ਸੀਟਾਂ, ਆਹੋ ਨਹੀਂ ਉਹਦੇ ਵਿੱਚ ਸਾਰੀ ਜਗ੍ਹਾ ਨਹੀਂ ਆ, ਹਰਿਆਣੇ 'ਚ ਚੰਗਾ ਰਗੜਾ ਵੀ ਲੱਗਾ ਤੁਹਾਨੂੰ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਸਾਰੀਆਂ 11 ਸੀਟਾਂ 'ਚ ਨਹੀਂ, ਬੱਲੇ ਬੱਲੇ ਹੋਈ, ਗੁਜਰਾਤ ਵਿੱਚ ਹੋ ਗਈ ਆ, ਮੱਧ ਪ੍ਰਦੇਸ਼ 'ਚ ਹੋ ਗਈ ਆ, ਹੋਰ ਕਈ ਜਗ੍ਹਾ। ਹਾਂਜੀ ਹਾਂਜੀ ਰਸਮਜੀਤ ਸਿੰਘ, ਆਪਾਂ ਸਵਾਲ ਤੇ ਆ ਗਏ, ਚਲੋ ਠੀਕ ਹੈ। ਰਸਮਜੀਤ ਸਿੰਘ ਸਰ, ਸਵਾਲ ਇਹ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨਾਲ ਵੱਖ ਹੋ ਕੇ ਇਹਨਾਂ ਨੇ ਇੱਕ ਚੰਗਾ ਫੈਸਲਾ ਕੀਤਾ? ਦੇਖੋ ਇੱਕ ਤੇ ਬੜੀ ਸਾਫ਼ ਗੱਲ ਹੈਗੀ ਕੇਪੀ ਸਿੰਘ, ਫੈਸਲਾ ਇਹਨਾਂ ਦਾ ਕੋਈ, ਇਹ ਤੇ ਜਿਸ ਤਰ੍ਹਾਂ ਤੇਲ ਤੇ ਪਾਣੀ ਅਲੱਗ ਅਲੱਗ ਰਹਿੰਦੇ, ਇਹਦੇ ਵਿੱਚ ਸੀਗੇ ਨਹੀਂ, ਇਹ ਤੇ ਸੱਤਾ ਖਾਤਰ ਇੱਕ ਅਰੇਂਜਮੈਂਟ ਸੀਗਾ, ਔਰ ਬੜਾ ਔਡ ਅਰੇਂਜਮੈਂਟ ਸੀਗਾ ਇਹਦੇ 'ਚ। ਤੇ ਕਿਸੇ ਵੀ ਤਰੀਕੇ ਨਾਲ ਮੈਨੂੰ ਇਹ ਦੱਸਣ ਇਹਨਾਂ ਦਾ ਕੀ ਮੇਲ ਖਾਂਦਾ? ਸ਼੍ਰੋਮਣੀ ਅਕਾਲੀ ਦਲ ਸੂਬਿਆਂ ਦੇ ਵਾਧੇ ਅਧਿਕਾਰਾਂ ਲਈ, ਸ਼੍ਰੋਮਣੀ ਅਕਾਲੀ ਦਲ ਸਵੈਤਤਾ ਲਈ, ਸੂਬਿਆਂ ਦੀ ਆਟੋਨਮੀ ਲਈ ਖੜਾ ਆ, ਉਹਨਾਂ ਦੇ ਸ਼ੁਰੂਆਤੀ ਪਹਿਰੇ 'ਚ, ਪਹਿਲੇ ਪਹਿਰੇ 'ਚ ਪ੍ਰੋਗਰਾਮ ਦੇ ਉੱਤੇ ਲਿਖਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਨਾਲ ਖੜੇ ਹੋ ਕੇ ਕਿਸਾਨੀ ਦੀ ਪਾਰਟੀ ਆ, ਲਗਾਤਾਰ ਲੜਦੀ ਰਹੀ ਹੈ, ਜੇਲ੍ਹਾਂ 'ਚ ਜਾਂਦੀ ਰਹੀ ਹੈ। ਉਹ ਤੇ ਕਾਂਗਰਸ ਦੀ ਜਿਹੜੀ ਕਿੰਨੀ ਲੰਮੀ ਉਹ ਐਮਰਜੈਂਸੀ ਸੀ, ਉਹਦੇ ਵਿਰੁੱਧ ਲਗਾਤਾਰ ਇੱਕੋ ਹੀ ਵਾਹਦ ਪਾਰਟੀ ਸੀ ਸਾਰੇ ਇੰਡੀਆ 'ਚ, ਸਾਰੀਆਂ ਪਾਰਟੀਆਂ ਡਰੀਆਂ ਹੋਈਆਂ ਸੀ, ਇਹ ਜਾ ਕੇ ਜੇਲ੍ਹਾਂ 'ਚ ਜਾਂਦੀ ਰਹੀ ਹੈ। ਇਹ ਤੇ ਹੁਣ ਆਪਣੇ ਇਤਿਹਾਸ ਦੇ ਉੱਤੇ ਜੇ ਕਾਂਟਾ ਮਾਰ ਕੇ ਇਹਨਾਂ ਨੇ ਜਾ ਕੇ ਵਿੱਚ ਵੜਨਾ ਸੀ ਬੀਜੇਪੀ ਦੇ, ਤੇ ਲੈ ਲਓ ਹੁਣ ਬਾਅਦ। ਹੁਣ ਹਾਲਤ ਅਸੀਂ ਤੇ ਬੜੀ ਦੇਰ ਤੇ ਕਹਿ ਰਹੇ ਸੀ, ਔਰ ਜਿੱਦਣੇ ਬਾਹਰ ਆਏ ਆ, ਤੁਸੀਂ ਜੇ ਮੈਨੂੰ ਸਵਾਲ ਪੁੱਛੋ ਤੇ ਮੈਂ ਤੇ ਵਧਾਈ ਦਿੱਤੀ, ਅੱਜ ਵੀ ਵਧਾਈ ਦਿੰਦੇ ਇਹਨਾਂ ਨੂੰ ਬਾਹਰ ਆਉਣ ਦੀ, ਕਿ ਤੁਸੀਂ ਪੰਜਾਬ ਦੀ ਕਿਸੇ ਵੇਲੇ ਸਿਰਮੌਰ ਪਾਰਟੀ, ਕਿਸਾਨੀ ਦੀ ਪਾਰਟੀ, ਇੱਥੋਂ ਦੇ ਭਾਸ਼ਾ ਰੀਜਨਲ ਐਸਪੀਰੇਸ਼ਨ ਦੀ ਪਾਰਟੀ ਸੀਗੀ। ਮੈਨੂੰ ਨਹੀਂ ਲੱਗਦਾ, ਇਹ ਪਤਾ ਨਹੀਂ ਹੁਣ ਕਲੀਅਰ ਸਾਹਿਬ ਹੀ ਜਾਣਨ, ਕਿ ਰੋਜ਼ ਜਿੰਨੀਆਂ ਵੀ ਮੀਟਿੰਗਾਂ ਹੁੰਦੀਆਂ ਜਾਂ ਇਹਨਾਂ ਦੀਆਂ ਗੱਲਾਂ ਬਾਤਾਂ ਪ੍ਰੈਸ ਸਟੇਟਮੈਂਟਾਂ ਆਉਂਦੀਆਂ, ਉਹਦੇ 'ਚ ਕੋਈ ਜਿਹੜਾ ਦਬੰਗੀ ਦੇ ਨਾਲ ਸਿੱਧੇ ਦਾ ਸਿੱਧਾ ਆਪਣੀ ਤੋਪ ਦਾ ਮੂੰਹ ਦਿੱਲੀ ਵੱਲ ਨੂੰ ਕਰਨਾ, ਉਹ ਕਰਦੇ ਹੀ ਨਹੀਂ ਹੈ। ਤੁਸੀਂ ਸਿੱਧੇ ਸ਼ਬਦਾਂ ਵਿੱਚ ਸਵਾਲ ਕਿਉਂ ਨਹੀਂ ਕਰ ਪਾ ਰਹੇ? ਤੁਸੀਂ ਸਿੱਧੇ ਸ਼ਬਦਾਂ ਵਿੱਚ ਸਵਾਲ ਇਹ ਕਰਨਾ ਚਾਹੁੰਦੇ ਆ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ਼ ਬਿਆਨ ਕਿਉਂ ਨਹੀਂ ਦਿੰਦੇ, ਇਹੀ ਕਹਿਣਾ ਚਾਹ ਰਹੇ ਹੋ?
मैं बिल्कुल ही और कह रहा हूं, मैं बिल्कुल मुंह ही नहीं खोलते यहां से। मैनू ये पता नहीं कि अजे इन्हों इना चेर कोई प्रोग्राम नहीं लभ रहा कुछ करन दा, जां ये डर दे मारे कहिंदे आ लोक इहो जिहां गल्लां कर रहे आ। मैं कलेर साहब नूं साफ कहिंदा लोक दो गल्लां अकाली दल बारे कर रहे आ, एक ते कि इन्हां नूं पिछल झा गया शायद मुड़ के ना विच जा वड़न, इन्हां दा गुजारा ही नहीं है, ये दोष है जिहड़ा लोकां दे मन विच जा रहा। और दूसरा उन्हां नूं ये लग रहा कि शायद लीडर डर रहे आ, उत्थे फाइलां दिखा देंदे आ जिहड़े आ मोदी जी दा अमित शाह के आ फाइल इहदी मजीठिया दी फाइल फलाने दी फाइल खोल देंगे खबरदार जे साडे विरुद्ध बोले, नहीं ते की कारण आ कि एडी इनकलाबी बैकग्राउंड होवे इस पार्टी दी ते चुप बैठी होवे सारा पंजाब जदों सड़कां दे उत्ते बैठा होवे। ठीक अर्शदीप क्लेयर, सवाल बड़ा साधारण है, इन्नी इनकलाबी पार्टी होवे प्रसम अजीत सिंह कह रहे आ, मेरा सवाल यह है तुहाडा इनकलाब किते इन्होंने चूसता नहीं लिया? नहीं केपी जी, पता नहीं प्रोफेसर मनजीत सिंह जी इदां क्यों कह रहे हैं। अगर मोदी साहब के खिलाफ कोई खुल के बोलिया तो सरदार सुखबीर सिंह बादल है पंजाब दे विच, मुख्यमंत्री तो हाले बोले ही नहीं है पंजाब दे। और दूसरी गल फाइलां फूलां की अगर गल होंगी तो श्रोमणी अकाली दल कदे एनडीए नूं इन्नी अखां दिखा के बीजेपी साहब छड़ के बाहर ना आता, अकाली दल बाहर आ गया जो करना है जिन्हें करना है। मेरी गल सुन लो तुसीं बीजेपी दे प्रोफेसर मनजीत सिंह जी वड्डे बादल साहब दी गल कर रहे हो, तुसीं बोल लियो, तुसीं बोल लियो बारी आऊगी। वड्डे बादल साहब दी गल कर रहे हो, आ रहे आ रहे, दीवान जी आऊंगा तुहाडे कोल आऊंगा, दीवान जी बाद च बोल लियो, तुसीं विच क्यों बोलदे हो बाद च बोल लियो। हां जी क्लेयर साहब बोलो बोलो, अकाली दल नूं बीजेपी दा जां फाइलां दा जां किसे एजेंसियां दा डर नहीं? पहला अमरिंदर सिंह जी ने भी बथेरा कुछ करके देखिया, साडे कोलों कढ़न पाउण नूं कुछ नहीं, जिहड़ी मर्जी इनकुआरी करा लैण। तो श्रोमणी अकाली दल डट के किसानी मुद्दे ते बीजेपी दा विरोध करदा और डट के इन्हां दे विरोध करदा। अर्शदीप सिंह क्लेयर जिथे अर्शदीप सिंह क्लेयर मेरा वीर मैं सारी दुनिया सुन रही है, मैं तुसी गुस्सा ना करियो एक दिन दा ताडे नालो ते कांग्रेस मैनू दुख ना कहना पै रहा, तीन दिन उन्होंने राहुल दे नाल मार्च कढ़िया, कल फिर हरीश रावत ने नकोदर तो जलंधर नूरमहल तक मार्च कढ़िया, ट्रैक्टर मार्च कढ़िया। ਤੁਹਾਨੂੰ ਤੇ ਹੁਣ ਤੱਕ ਤੂਫਾਨ ਸਭ ਤੋਂ ਵੱਧ ਜਿੰਨੀ ਕਿਸਾਨੀ ਚ ਤੁਹਾਡਾ ਹੋਲਡ ਆ, ਜਿੰਨਾ ਕੇਡਰ ਆ 50 ਲੱਖ ਤੁਹਾਡੀ ਮੈਂਬਰਸ਼ਿਪ, ਤੁਸੀਂ ਆਪ ਕਹਿ ਰਹੇ ਆ ਉਹ ਕਿੱਥੇ ਗਈ ਮੈਂਬਰਸ਼ਿਪ, ਦਿਖਦੀ ਨਹੀਂ ਸੜਕਾਂ ਦੇ ਉੱਤੇ, ਪੰਜਾਬ ਨੂੰ ਇੰਨੀ ਵੱਡੀ ਟੱਕਰ ਪਈ ਹੋਈ ਹੈ, ਨਹੀਂ ਦੇਖ ਰਹੇ ਮੰਨ ਜੋ ਤੁਸੀਂ। ਕਿਸਾਨੀ ਧਰਨੇ ਚ ਅਕਾਲੀ ਦਲ ਦੇ ਵਰਕਰ ਜਾ ਰਹੇ ਆ ਔਰ ਕਿਸਾਨਾਂ ਦੇ ਹਰ 26 27 ਦੇ ਪ੍ਰੋਗਰਾਮ ਝੰਡੇ ਥੱਲੇ ਵਰਕਰ ਕਿਉਂ ਨਹੀਂ ਕੰਮ ਕਰ ਰਹੇ ਵੀਰ ਮੇਰੇ, ਅਕਾਲੀ ਦਲ ਦੇ ਝੰਡੇ ਥੱਲੇ ਵਰਕਰ ਕਿਉਂ ਨਹੀਂ ਕੰਮ ਕਰ ਰਹੇ? ਰੈਲੀ ਤੁਸੀਂ ਵੀ ਦੇਖੀ, ਮੈਂ ਵੀ ਦੇਖੀ, ਕਿਸਾਨੀ ਮਾਰਚ ਦੀ ਗੱਲ ਹੈ, ਚਾਹੇ ਫਿਰ ਦਿੱਲੀ ਦੇ ਪ੍ਰਦਰਸ਼ਨ ਹੋ ਵੀ, ਅਕਾਲੀ ਦਲ ਨੇ ਦਿੱਲੀ ਦੇ ਵਿੱਚ ਵੀ ਪ੍ਰਦਰਸ਼ਨ ਕੀਤਾ। ਚਲੋ ਮੈਂ ਛੋਟਾ, ਬਿਲਕੁਲ ਅਕਾਲੀ ਦਲ ਪ੍ਰਦਰਸ਼ਨ ਕਰ ਰਿਹਾ, ਸੋ ਐਸੀ ਕੋਈ ਗੱਲ ਨਹੀਂ। ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸਾਨੀ ਮੁੱਦੇ ਤੋਂ ਡਿਵਰਟ ਕਰਕੇ ਐਸੀ ਸਕਾਲਰਸ਼ਿਪ ਤੇ ਆ ਗਏ, ਦੋਨੋਂ ਮੁੱਦਿਆਂ ਤੇ ਅਕਾਲੀ ਦਲ ਪ੍ਰਦਰਸ਼ਨ ਕਰ। ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਲਵਾਂ, ਖੇਤਰੀ ਪਾਰਟੀਆਂ ਫੋਕਸ ਤੇ ਆ ਗਈਆਂ ਤੇ ਖੇਤਰੀ ਪਾਰਟੀਆਂ ਖੜੀਆਂ ਕਿੱਥੇ ਆ? ਇਹ ਸਾਡਾ ਸਵਾਲ ਇਹੀ ਸੀ, ਬੀਜੇਪੀ ਦਾ ਅਗਲਾ ਟਾਰਗੇਟ ਕੀ ਹੈ ਤੇ ਖੇਤਰੀ ਪਾਰਟੀ ਕਿੱਥੇ ਖੜੀ ਆ? ਅਸੀਂ ਇਹੀ ਸਵਾਲ ਦੋ ਪੁੱਛ ਰਹੇ ਹਾਂ ਤੇ ਵਾਪਸ ਆ ਕੇ ਫਿਰ ਪੁੱਛਾਂਗੇ। ਅਸੀਂ ਵੱਡਾ ਸਵਾਲ ਅਸੀਂ ਪੁੱਛ ਰਹੇ, ਭਾਜਪਾ ਨਾਲ ਜੁੜਨ ਵਾਲੀਆਂ ਖੇਤਰੀ ਪਾਰਟੀਆਂ ਅੱਜ ਕਿੱਥੇ ਖੜੀਆਂ? ਵੈਸੇ ਮਨਜੀਤ ਸਿੰਘ, ਖੇਤਰੀ ਪਾਰਟੀਆਂ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਵਾਰ ਵਾਰ ਜ਼ਿਕਰ ਕਰਦੇ ਪਏ ਹੋ, ਮੈਂ ਇਸ ਤੋਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਹਾਂ ਹਰਿਆਣਾ ਦੀ ਪਾਰਟੀਆਂ ਦੀ, ਜੰਮੂ ਕਸ਼ਮੀਰ ਦੇ ਵਿੱਚ PDP ਦੀ ਅਤੇ ਹੋਰ ਬਿਹਾਰ ਦੇ ਵਿੱਚ, ਕਰਨਾਟਕਾ ਦੇ ਵਿੱਚ। ਪ੍ਰਸਮਨਜੀਤ ਸਿੰਘ, ਖੇਤਰੀ ਪਾਰਟੀਆਂ ਸਟੈਂਡ ਕਿਉਂ ਨਹੀਂ ਲੈ ਪਾ ਰਹੀਆਂ? ਤੁਸੀਂ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕੀਤਾ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਡਰਦਾ ਫਾਈਲਾਂ ਖੁੱਲ੍ਹਣ ਤੋਂ, ਸਰ ਬਾਕਰੀ ਪਾਰਟੀਆਂ ਕਿੱਥੇ ਖੜੀਆਂ? ਪ੍ਰਸਮਨਜੀਤ ਸਿੰਘ ਦੇਖੋ, ਇੱਕ ਜਿਹੜਾ ਏਜੰਡਾ ਲੈ ਕੇ ਆਏ ਆ ਨਾ KP ਸਿੰਘ, ਉਹ ਏਜੰਡਾ ਹੈ ਹੀ ਇਸ ਕਿਸਮ ਦਾ। ਤੁਹਾਡੇ ਸਾਹਮਣੇ ਹੁਣੇ ਅਮਿਤ ਅਰੋੜਾ ਨੇ ਕਿਹਾ ਕਿ ਜਦੋਂ ਦੇਸ਼ ਦੀ ਵੰਡ ਹੋਈ ਤਾਂ ਉਹ ਹੋਈ ਧਰਮ ਦੇ ਨਾਂ ਤੇ ਸੀਗਾ, ਇੱਥੇ ਹਿੰਦੂਆਂ ਦਾ ਹਿੰਦੁਸਤਾਨ ਬਚਿਆ, ਉੱਧਰ ਮੁਸਲਮਾਨਾਂ ਦਾ ਜਿਹੜਾ ਪਾਕਿਸਤਾਨ ਬਣ ਗਿਆ। ਪਰ ਕਹਿੰਦੇ ਕਿ ਅਸੀਂ, ਪਰ ਮੋਦੀ ਜੀ ਜਿਹੜੇ ਆ ਉਹ ਸੈਕੂਲਰ ਤੌਰ ਦੇ ਉੱਤੇ ਚੱਲ ਰਹੇ ਆ ਨਾ, ਤੇ ਇਹ ਕਦੀ ਨਹੀਂ ਕਹਿਣਗੇ ਕਿ ਦੇਸ਼ ਦੇ ਜਿਹੜੇ ਪ੍ਰੀਐਂਬਲ, ਕਾਂਸਟੀਟਿਊਸ਼ਨ ਦੇ ਪ੍ਰੀਐਂਬਲ ਦੇ ਵਿੱਚ ਸੈਕੂਲਰ ਸ਼ਬਦ ਜਿਹੜਾ ਬਾਅਦ ਚ ਇੰਦਰਾ ਗਾਂਧੀ ਨੇ ਪਾਇਆ, ਇਹਨਾਂ ਨੂੰ ਮਨਜ਼ੂਰ ਹੀ ਨਹੀਂ ਆ। ਇਹਨਾਂ ਤੋਂ ਬਹੁਤ ਚੁੱਪਦਾ, ਸਾਰੇ BJP ਵਾਲੇ ਕਹਿੰਦੇ ਉਹ ਬਾਹਰ ਕੱਢਣਾ ਚਾਹੀਦਾ,
ਸੋਸ਼ਲਿਸਟ ਦਾ ਸ਼ਬਦ ਵੀ ਬਾਹਰ ਕੱਢਣਾ ਚਾਹੀਦਾ, ਉਹ ਬਾਅਦ ਵਿੱਚ ਕਿਉਂ ਪਾਇਆ, ਓਰੀਜਨਲ ਕਾਨਸਟੀਟਿਊਸ਼ਨ 'ਚ ਨਹੀਂ ਸੀ। ਇਹਦਾ ਮਤਲਬ ਕਿ ਇਹ ਆਪਣੇ ਮਿਸ਼ਨ 'ਚ ਬੜੇ ਸਾਫ਼ ਤੇ ਕਲੀਅਰ ਆ। ਹੁਣ ਕਿਸੇ ਮਜਬੂਰੀ 'ਚ ਉਸ ਕਾਨਸਟੀਟਿਊਸ਼ਨ ਦੇ ਤਹਿਤ ਸੌਂ ਖਾ ਕੇ ਕੰਮ ਚੱਲ ਰਿਹਾ, ਜਿਸ ਤਰੀਕੇ ਨਾਲ ਹੁਣ ਚੱਲਦਾ ਰਿਹਾ ਤੇ ਉਹ ਉਸੇ ਤਰੀਕੇ ਨਾਲ ਹੀ ਹੋਊਗਾ। ਜਿਹੜੀ ਤੁਸੀਂ ਗੱਲ ਕਹਿ ਰਹੇ ਆ ਕਿ ਜਿਹੜੀਆਂ ਖੇਤਰੀ ਪਾਰਟੀਆਂ ਜਿਹੜੀਆਂ ਉਹ ਕਿਉਂ ਨਹੀਂ ਉੱਠ ਪਾ ਰਹੀਆਂ, ਇਹ ਤੇ ਖੇਤਰੀ ਪਾਰਟੀਆਂ ਨੂੰ ਅਜੇ ਉਸ ਕਿਸਮ ਦੀ ਪੂਰੀ ਸਮਝ ਨਹੀਂ ਹੈ। ਆਫਟਰ ਆਲ ਉਹਨਾਂ ਦੀ ਵੀ ਇੱਕ ਦੁਬਿਧਾ ਤੇ ਹੈ ਹੀ ਆ ਨਾ, ਪੰਜਾਬ ਨੂੰ ਛੱਡ ਲਓ, ਇਹ ਤੇ ਚਲੋ ਘੱਟ ਗਿਣਤੀ ਦੀ ਪਾਰਟੀ ਆ, PDP ਨੂੰ ਛੱਡ ਲਓ, ਉਹਨਾਂ ਦੀ ਇੱਕ ਪਾਰਟੀ ਆ, ਉਹਨੇ ਕਹਿਤਾ ਕਿ ਅਸੀਂ ਆਪਣਾ ਝੰਡਾ ਲਾਵਾਂਗੇ, ਲਲਕਾਰੀ ਕਿ ਨਹੀਂ ਉਹ ਜਨਾਨੀ ਪੂਰੀ ਫਿਰ ਹੁਣ ਮੁਫਤੀ ਮਹਿਬੂਬਾ, ਉਹਨੇ ਕਿਹਾ ਕਿ ਸਾਡਾ ਕਸ਼ਮੀਰ ਦਾ ਝੰਡਾ ਹੋਊਗਾ ਔਰ ਨਾਲ ਤਿਰੰਗਾ ਹੋਊਗਾ ਬਰਾਬਰ ਦਾ। ਇਹ ਅਕਾਲੀ ਦਲ ਕਿਉਂ ਨਹੀਂ ਕਹਿੰਦਾ ਸਾਡਾ ਇੱਥੇ ਪੰਜਾਬ ਦਾ ਝੰਡਾ ਹੋਊਗਾ ਤੇ ਬਰਾਬਰ ਦਾ ਤਿਰੰਗਾ ਹੋਊਗਾ, ਕਿਉਂ ਨਹੀਂ ਕਹਿੰਦੇ? ਕਹਿਣਾ ਚਾਹੀਦਾ, ਕਿਉਂਕਿ ਇੱਕ ਰੀਜਨਲ ਪਾਰਟੀ ਆ, ਪੰਜਾਬੀਅਤ ਦੀ ਗੱਲ ਹੈ। ਕਰਨਾਟਕਾ ਦੇ ਵਿੱਚ ਜੋ ਆਪਣਾ ਸਟੇਟ ਦਾ ਝੰਡਾ ਲਾ ਸਕਦੇ ਆ, ਸਾਨੂੰ ਕੀ ਦਿੱਕਤ ਆ ਬਈ? ਆਪਾਂ ਨੂੰ ਆਪਣਾ ਕਲਚਰਲ ਇਤਿਹਾਸ ਸੱਭਿਆਚਾਰਕ ਝੰਡਾ ਹੋਣਾ ਚਾਹੀਦਾ, ਔਰ ਇਹ ਗੱਲ ਸਿਰਫ ਤੇ ਸਿਰਫ ਅਕਾਲੀ ਦਲ ਕਰ ਸਕਦਾ, ਪਰ ਅਕਾਲੀ ਦਲ ਇੱਧਰ ਨੂੰ ਸੋਚਦਾ ਨਹੀਂ ਹੈਗਾ। ਇਸ ਲਈ KP ਸਿੰਘ ਜੀ ਜਿਹੜੀ ਤੁਸੀਂ ਗੱਲ ਕਹਿੰਦੇ ਆ ਨਾ, ਜਿਹੜੀਆਂ ਪਾਰਟੀਆਂ ਆ ਉਹ ਅਜੇ ਜਾਤਾਂ ਤੇ ਖੁਦ ਧਰਮਾਂ 'ਚ ਫਸੀਆਂ ਹੋਈਆਂ ਰੀਜਨਲ ਪਾਰਟੀਆਂ, ਉਹ ਸ਼ਿਕਾਰ ਹੋ ਜਾਂਦੀਆਂ ਈਜ਼ੀਲੀ, ਕਿਉਂਕਿ ਉਹ ਵੀ ਰਾਜਨੀਤੀ ਇਹੋ ਜਿਹੀਆਂ ਕਰਦੀਆਂ ਰਹੀਆਂ। ਜਦ ਤੱਕ ਹੁਣ ਉਹ ਸੈਕੂਲਰ ਤੇ ਮੁੱਦਿਆਂ ਦੀ ਤੇ ਵਿਕਾਸ ਦੀ ਰਾਜਨੀਤੀ ਨਹੀਂ ਲੈ ਕੇ ਆਉਣਗੇ, ਉਹ ਬਿਲਕੁਲ ਨਹੀਂ BJP ਦਾ ਮੁਕਾਬਲਾ ਕਰ ਸਕਦੇ, ਔਰ ਸਭ ਤੋਂ ਵੱਧ ਨੁਕਸਾਨ ਕਾਂਗਰਸ ਦਾ ਹੋਣ ਵਾਲਾ, ਤੁਸੀਂ ਜਿਹਨੂੰ ਸੋ ਕਾਲਡ ਨੈਸ਼ਨਲ ਪਾਰਟੀ ਆਉਣ ਵਾਲੇ ਸਮੇਂ 'ਚ ਦੇਖਿਓ। ਰਾਣਾ ਬਲਜੀਤ, ਚੱਲ ਮੇਰਾ ਸਵਾਲ ਹੀ ਖਤਮ ਹੋ ਗਿਆ, ਸੋ ਕਾਲਡ ਨੈਸ਼ਨਲ ਪਾਰਟੀ ਤੁਹਾਨੂੰ ਕਹਿਣਾ ਸ਼ੁਰੂ ਕਰਤਾ ਪ੍ਰਸਮਨਜੀਤ ਸਿੰਘ ਨੇ? ਚਲੋ ਉਹ ਤੇ ਮੈਂ ਕੈਜੂਅਲੀ ਕਿਹਾ ਕੋਈ ਇਸ ਤਰ੍ਹਾਂ। ਰਾਣਾ ਬਲਜੀਤ ਚੱਲ ਮੇਰਾ ਸਵਾਲ ਤਾਂ ਇੱਥੇ ਮੁੱਕ ਗਿਆ, ਮੈਂ ਅਗਲਾ ਸਵਾਲ ਹੀ ਨਹੀਂ ਕਰ ਪਾ ਰਿਹਾ, ਸੋ ਕਾਲਡ ਨੈਸ਼ਨਲ ਪਾਰਟੀ। ਚਲੋ ਪ੍ਰੋਫੈਸਰ ਸਾਹਿਬ ਸਾਡੇ ਬੜੇ ਸਤਿਕਾਰਯੋਗ ਆ, ਚਲੋ ਜੋ ਇਹਨਾਂ ਨੇ ਕਹਿ ਤਾ ਸਾਨੂੰ ਪ੍ਰਵਾਨ ਆ, ਪਰ ਇੱਕ ਗੱਲ ਆ, ਸੋ ਕਾਲਡ ਨਹੀਂ ਹੈ ਉਹ, ਆਲਵੇਜ਼ ਬੀ ਅ ਨੈਸ਼ਨਲ ਪਾਰਟੀ, ਕਾਂਗਰਸ ਪਾਰਟੀ ਨੇ ਰਹਿਣਾ ਹੀ ਰਹਿਣਾ। ਤੇ ਦੂਸਰੀ ਗੱਲ ਆ ਗਈ, ਹਰੇਕ ਬੰਦੇ ਦੀ ਆਪਦਾ ਸੋਚ ਹੁੰਦਾ, ਆਪਦਾ ਥੋਟ ਪ੍ਰੋਸੈਸ ਆ, ਉਸੇ ਹਿਸਾਬ ਨਾਲ ਗੱਲ ਕਰਦਾ। ਕਾਂਗਰਸ ਪਾਰਟੀ ਨੇ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ 2022 ਵਿੱਚ ਸਾਡੇ ਨਾਲ ਲੋਕ ਜੁੜ ਰਹੇ ਆ, ਸਾਡੀ ਵਿਚਾਰਧਾਰਾ ਨਾਲ ਜੁੜ ਰਹੇ ਆ। ਜੇ ਇੱਕ ਆਪਾਂ ਅਗਲੇ ਜਿਹੜੇ ਪਾਰਲੀਮੈਂਟ ਇਲੈਕਸ਼ਨ ਆਉਣੇ ਆ ਉਹਨਾਂ ਦੀ ਵੱਖਰੀ ਰਹੂਗੀ, ਲੋਕ ਕੀ ਮੈਂਡੇਟ ਦਿੰਦੇ ਆ ਕੀ ਨਹੀਂ ਦਿੰਦੇ ਉਹ ਅਜੇ ਬਹੁਤ ਜਲਦੀ ਹੋਣਗੀਆਂ ਕਰਨੀਆਂ ਗੱਲਾਂ, ਪਰ ਪਾਰਟੀ ਕਾਂਗਰਸ ਪਾਰਟੀ ਦਾ ਆਧਾਰ ਅਜੇ ਤੱਕ ਬਰਕਰਾਰ ਹੈ ਲੋਕਾਂ ਦੇ ਵਿੱਚ। ਰਾਣਾ ਬਲਜੀਤ ਚੱਲ ਚਲੋ ਮੈਂ ਕੌਮੀ ਪਾਰਟੀ ਤੁਹਾਨੂੰ ਫਿਰ ਕਹਿ ਰਿਹਾ, ਕੌਮੀ ਪਾਰਟੀ ਹੋਣ ਦੇ ਨਾਤੇ ਤੁਹਾਡਾ ਟਾਰਗੇਟ ਕੀ ਹੈ ਸਰ? ਜਿੱਥੇ ਤੁਸੀਂ ਟਾਰਗੇਟ ਮਿੱਥਦੇ ਹੋ ਉੱਥੇ ਤੁਸੀਂ ਸਰ ਲੂਜ਼ ਕਰ ਰਹੇ ਹੋ। ਰਾਣਾ ਬਲਜੀਤ ਸਿੰਘ ਚੱਲ, ਰਾਹੁਲ ਗਾਂਧੀ ਲੀਡਰ ਪ੍ਰਵਾਨ ਨਹੀਂ ਹੈਗਾ ਲੋਕਾਂ ਨੂੰ, ਜਾਂ ਕਾਂਗਰਸ ਪਾਰਟੀ ਦੇ ਵਿੱਚ ਵਿਚਾਰਧਾਰਕ ਹੈ ਜਿਹੜੀ ਸੋਚ ਹੈ ਉਸ ਦੀ ਕਮੀ ਹੈ? ਨਹੀਂ, ਇੱਕ KP ਸਾਹਿਬ ਕਿਤੇ ਵੀ ਹੁੰਦਾ ਜਦੋਂ ਅਸੀਂ ਕਿਤੇ ਇਲੈਕਸ਼ਨ ਲੜਨਾ, ਕਿਤੇ ਨਾ ਕਿਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਸਾਨੂੰ ਇਹਨਾਂ ਚੀਜ਼ਾਂ ਦੇ ਉੱਪਰ ਮੰਥਨ ਕਰਨਾ ਚਾਹੀਦਾ ਵੀ ਅਸੀਂ ਕਿਉਂ ਬੈਕ ਟੂ ਤੇ ਜਾ ਰਹੇ ਹਰੇਕ ਜਗ੍ਹਾ ਤੇ, ਕੀ ਕਮੀਆਂ, ਕੀ ਸਾਡੇ ਸੰਗਠਨ ਦੇ ਵਿੱਚ ਕੋਈ ਕਮੀ ਆ, ਜਾਂ ਸਾਡੀ ਕੋਈ ਲੀਡਰਸ਼ਿਪ ਦੇ ਵਿੱਚ ਆ, ਇਹ ਵਿਚਾਰਨ ਵਾਲੀਆਂ ਗੱਲਾਂ ਇਹ ਤਾਂ ਕੇਂਦਰ ਸੈਂਟਰ ਦੀ ਲੀਡਰਸ਼ਿਪ ਵਿਚਾਰ ਸਕਦੀ ਹੈ। ਰਾਣਾ ਬਲਜੀਤ ਚੱਲ, ਤੁਸੀਂ ਇੱਕ ਯੂਥ ਹੋ, ਤੁਸੀਂ ਵੀ ਇਹ ਸੁਝਾਅ ਦੇ ਸਕਦੇ ਹੋ ਕਿ ਸਾਨੂੰ ਖੇਤਰੀ ਪਾਰਟੀਆਂ ਦੇ ਮਗਰ ਹੁਣ ਖੜ ਜਾਣਾ ਚਾਹੀਦਾ, ਵੇਲਾ ਹੈਗਾ, ਉਹਨਾਂ ਨੂੰ ਤਰਜੀਹ ਦੇ ਦਈਏ, ਅਸੀਂ ਸਰ ਉੱਥੇ ਕਹਿ ਰਹੇ ਸਾਨੂੰ ਸੀਟਾਂ ਵੱਧ ਚਾਹੀਦੀਆਂ, ਉੱਥੇ ਅਸੀਂ ਹਾਰ ਜਾਂਦੇ ਹਾਂ। ਨਹੀਂ ਨਹੀਂ ਜੀ, ਮੈਂ ਇੱਕ ਗੱਲ ਸੁਣੋ KP ਸਾਹਿਬ, ਜੇ ਇੰਡੀਵਿਜੁਅਲ ਪੰਜਾਬ ਦੀ ਗੱਲ ਕਰਦੇ ਆ, ਕਿਤੇ ਵੀ ਮੈਨੂੰ ਆਪਦੇ ਵਿਚਾਰ ਦੇਣੇ ਪਏ ਆ, ਸਾਡੇ ਪਾਰਟੀ ਪ੍ਰਧਾਨ ਨੂੰ ਮੈਂ ਦਿੱਤੇ ਆ, ਤੇ ਕਿਤੇ ਨਾ ਕਿਤੇ ਮੈਂ ਸਮਝਦਾ ਉਹਨਾਂ ਦੇ ਉੱਪਰ ਗੌਰ ਵੀ ਕੀਤਾ ਗਿਆ, ਹਵਾ ਦੇ ਵਿੱਚ ਨਹੀਂ ਗੱਲਾਂ ਰਹੀਆਂ। ਜਿੱਥੇ ਜ਼ਰੂਰਤ ਪੈਂਦੀ ਆ ਅਸੀਂ ਆਪਦੇ ਵਿਚਾਰ ਜ਼ਰੂਰ ਪਾਰਟੀ ਨੂੰ ਦਿੰਦੇ ਆ। ਠੀਕ ਠੀਕ, ਅਰਜੀਤ ਸਿੰਘ ਕਲੀਅਰ, ਤੁਹਾਡੀ ਪਾਰਟੀ ਨੇ ਇੱਕ ਵਾਰ ਇਹ ਵੀ ਮੰਥਨ ਕੀਤਾ ਸੀਗਾ ਕਿ ਇਹਨੂੰ ਦੇਸ਼ ਵਿਆਪੀ ਅੰਦੋਲਨ ਬਣਾ ਦੇਵਾਂਗੇ, ਅਸੀਂ ਦੱਸਾਂਗੇ ਕੀ ਹੁੰਦਾ ਹੈ ਕਿਸਾਨ ਦਾ ਇਸ਼ੂ, ਮੁੱਦਾ ਕੀ ਹੁੰਦਾ? ਅਰਜੀਤ ਸਿੰਘ ਕਲੀਅਰ, ਉਹ ਸਿਰਫ ਗੱਲਾਂ ਹੀ ਸੀ ਸਰ? ਬਿਲਕੁਲ KP, ਉਹ ਗੱਲਾਂ ਨਹੀਂ ਸੀਗੀਆਂ, ਔਰ ਉਹਨੂੰ ਬਹੁਤ ਅਸਲ ਜਾਮਾ ਅਸੀਂ ਪਹਿਨਾਵਾਂਗੇ। ਔਰ ਮੈਂ ਇਹ ਵੀ ਗੱਲ ਯਾਦ ਕਰਾ ਦਿਆਂ, ਜੇਕਰ NDA ਦੀ ਵੀ ਗੱਲ ਹੋਵੇ, NDA ਬਣਾਉਣ ਵਾਲੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਗੇ। ਜਦੋਂ ਕਾਂਗਰਸ ਦਾ ਜ਼ੁਲਮ ਬੇਇੰਤਹਾ ਵੱਧ ਗਿਆ ਸੀਗਾ, ਉਸ ਟਾਈਮ ਬਾਕੀ ਪਾਰਟੀਆਂ ਨੂੰ ਇਕੱਠਾ ਕੀਤਾ ਸੀ, ਦੇਸ਼ ਲਈਏ, ਸੈਕੂਲਰਿਜ਼ਮ ਲਈਏ, ਭਾਈਚਾਰਕ ਸਾਂਝ ਲਈਏ, ਤਾਂ NDA ਦੀ ਨੀਂਹ ਰੱਖੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਰੱਖੀ ਸੀ। ਔਰ ਅੱਜ ਉਹ NDA, ਉਹ ਵਾਲਾ NDA ਰਿਹਾ ਨਹੀਂ, ਸਾਨੂੰ ਵੀ ਬੜਾ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹਨੂੰ ਆਪ ਬਣਾਇਆ ਉਹਨੂੰ ਆਪ ਛੱਡਣਾ ਪਿਆ, ਇਹਨਾਂ ਦੀ ਵਿਚਾਰਧਾਰਾ ਕਰਕੇ, ਇਹਨਾਂ ਦੀ ਬੋਡੀ ਲੈਂਗੁਏਜ ਕਰਕੇ, ਇਹਨਾਂ ਦੇ ਸਲੂਕ ਕਰਕੇ ਜੋ ਇਹ ਖੇਤਰੀ ਪਾਰਟੀਆਂ ਦੇ ਨਾਲ ਕਰ ਰਹੇ ਨੇ। ਔਰ ਦੂਜੇ ਪਾਸੇ ਦੀਵਾਨ ਅਰੋੜਾ ਸਾਹਿਬ ਨੂੰ ਮੈਂ ਗੱਲ ਕਹਿ ਰਿਹਾ ਕਿ ਤੁਸੀਂ ਹਲੇ ਬਾਕੀ ਜਿਹੜੀਆਂ ਵੱਡੀਆਂ ਦੂਜਿਆਂ ਨੂੰ ਅੱਖਾਂ ਦਿਖਾਉਣੀ ਉਹ ਬਾਅਦ 'ਚ ਦਿਖਾਓ, ਪਹਿਲਾਂ ਕੈਡਰ ਸਾਂਭੋ। ਸੈਂਕੜਿਆਂ ਦੀ ਗਿਣਤੀ 'ਚ ਰੋਜ਼ ਹਲਕਿਆਂ ਦੇ ਵਿੱਚ ਤੁਹਾਡੇ BJP ਦੇ ਨੁਮਾਇੰਦੇ ਅਸਤੀਫੇ ਦੇ ਕੇ ਜਾ ਰਹੇ ਨੇ, ਉਹਨਾਂ ਬਾਰੇ ਵੀ ਸੋਚੋ, ਉਹਦੇ ਬਾਰੇ ਵੀ ਜਵਾਬ ਦਿਓ। ਤੁਹਾਡੇ ਸੈਕਟਰੀ, ਤੁਹਾਡੇ ਦੇ ਪ੍ਰਧਾਨ, ਤੁਹਾਡੇ, ਮੈਂ ਪਟਿਆਲਾ ਜ਼ਿਲ੍ਹੇ ਦੇ ਵਿੱਚ 10 ਬੰਦੇ ਇਨ ਲਾਈਨ ਨੇ ਜਿਹੜੇ ਬਹੁਤ ਜਲਦੀ ਸ਼ਾਮਲ ਹੋ ਜਾਣਗੇ, ਛੱਡ ਜਾਣਗੇ। ਸੋ ਕਹਿੰਦੇ ਨਾ ਕਹਿੰਦੇ ਸ਼ਾਮਲ ਹੋਏ ਆ BJP ਦੀ,
ਇਹ ਬੀਜੇਪੀ ਦੀ ਬਾਡੀ ਲੈਂਗੁਏਜ ਨੇ ਹੀ ਐਨਡੀਏ ਤੋੜਿਆ, ਅੱਜ ਕੌਣ ਰਹਿ ਗਈਆਂ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜੀਆਂ ਪਾਰਟੀਆਂ ਐਨਡੀਏ ਦੇ ਵਿੱਚ ਸੀ ਤੁਸੀਂ ਅੱਜ ਇਕੱਲੇ ਹੀ ਰਹਿ ਗਏ ਹੋ, ਬਾਕੀ ਤਾਂ ਛੱਡ ਕੇ ਚਲੀਆਂ ਗਈਆਂ। ਸੋ ਇਹ ਆਪਣੇ ਆਪ ਦੇ ਵਿੱਚ ਤੁਹਾਡੀ ਲੀਡਰਸ਼ਿਪ ਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਸੋ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਕਿਸਾਨੀ ਮੁੱਦਿਆਂ ਤੇ ਬਾਕੀ ਸਟੇਟਾਂ ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਨੂੰ ਇੱਕ ਮੰਚ ਤੇ ਬਹੁਤ ਜਲਦ ਇਕੱਠਾ ਕਰਨ ਜਾ ਰਿਹਾ, ਔਰ ਇਹ ਚੀਜ਼ ਬਿਲਕੁਲ ਸਭ ਦੇ ਸਾਹਮਣੇ ਪ੍ਰਤੱਖ ਹੋਊ। ਦਵਾਣਾ ਮਿੱਤਰ ਰੋੜਾ ਜੀ, ਆਖਰੀ ਸਵਾਲ ਤੁਹਾਨੂੰ ਕਰਨਾ ਚਾਹੁੰਦਾ, ਬੀਜੇਪੀ ਦਾ ਅਗਲਾ ਟਾਰਗੇਟ ਕੀ ਹੈ? ਮੈਂ ਸਵਾਲ ਦੇ ਨਾਲ ਇਹ ਸਵਾਲ ਵੀ ਕਰਨਾ ਚਾਹੁੰਦਾ, ਬੀਜੇਪੀ ਵਿੱਚ ਕਿਤੇ ਮੰਥਨ ਤਾਂ ਨਹੀਂ ਚੱਲ ਰਿਹਾ ਕਿ ਬੀਜੇਪੀ ਹੁਣ ਆਪਣੇ ਆਪ ਵਿੱਚ ਉਨੀ ਵੱਡੀ ਪਾਰਟੀ ਵਜੋਂ ਅਸਟੈਬਲਿਸ਼ ਨਹੀਂ ਹੋ ਰਹੀ, ਇਹਦੇ ਲੀਡਰ ਪਾਰਟੀ ਤੋਂ ਵੱਡੇ ਹੋ ਗਏ ਆ, ਕਿਤੇ ਮੰਥਨ ਤਾਂ ਨਹੀਂ ਸ਼ੁਰੂ ਹੋ ਗਿਆ ਦਵਾਣਾ ਮਿੱਤਰ ਰੋੜਾ ਜੀ? ਐਸਾ ਹੈ ਕੇਪੀ ਸਿੰਘ ਜੀ, ਪਹਿਲੇ ਤਾਂ ਮੈਂ ਸਰਦਾਰ ਮਨਜੀਤ ਸਿੰਘ ਜੀ ਦਾ ਜਵਾਬ ਦੇਣਾ ਚਾਹੁੰਦਾ ਕਿ ਜੀ ਪੰਜਾਬ ਦਾ ਇੱਕ ਅਲੱਗ ਝੰਡਾ ਹੋਣਾ ਚਾਹੀਦਾ। ਇਹ ਇਸ ਮਸਲੇ ਦੇ ਉੱਤੇ ਚਾਹਲ ਸਾਹਿਬ ਵੀ ਖਾਮੋਸ਼ ਰਹੇ ਔਰ ਕਲੇਰ ਸਾਹਿਬ ਵੀ ਖਾਮੋਸ਼ ਰਹੇ। ਮੈਂ ਇਹਨਾਂ ਨੂੰ ਪੰਜਾਬ ਦਾ ਇਤਿਹਾਸ ਦੱਸ ਰਿਹਾ ਕਿ ਪੰਜਾਬ 'ਚ 6 ਅਕਾਲੀ ਦਲ ਹੈ। ਅਕਾਲੀ ਦਲ ਅੰਮ੍ਰਿਤਸਰ ਨੇ ਵੀ 1920 ਨੇ ਵੀ, ਅਕਾਲੀ ਦਲ 1920 ਨੇ ਵੀ ਕਿਹਾ ਸੀ ਕਿ ਅਲੱਗ ਝੰਡਾ ਹੋਣਾ ਚਾਹੀਦਾ, ਲੋਕਾਂ ਨੇ ਨਕਾਰ ਦਿੱਤਾ, ਪੰਜਾਬੀਆਂ ਨੇ ਨਕਾਰ ਦਿੱਤਾ। ਜੇ 15 ਸਾਲ ਅਕਾਲੀ ਦਲ ਨੇ ਪੰਜਾਬ 'ਚ ਰਾਜ ਕੀਤਾ, ਸਰਕਾਰ ਪ੍ਰਕਾਸ਼ ਸਿੰਘ ਬਾਦਲ ਨੇ ਰਾਜ ਕੀਤਾ ਤੇ ਰਾਸ਼ਟਰਵਾਦੀ ਭਾਵਨਾ ਦੇ ਨਾਲ ਰਾਜ ਕੀਤਾ। ਅੱਜ ਹੁਣੇ ਹੁਣੇ ਚਾਹਲ ਸਾਹਿਬ ਨੇ ਵੀ ਰਾਸ਼ਟਰਵਾਦ ਦੀ ਗੱਲ ਕੀਤੀ ਹੈ। ਗੱਲ ਇਹ ਹੈ ਕਿ ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ ਕਿ ਪੰਜਾਬ ਦਾ ਅਲੱਗ ਝੰਡਾ ਹੋਣਾ ਚਾਹੀਦਾ। ਤੇ ਮਹਿਬੂਬਾ ਮੁਫਤੀ ਦਾ ਹਾਲ ਕੀ ਹੋਇਆ ਉੱਥੇ, ਜੇ ਉਹਨੇ ਕਿਹਾ ਮੈਂ ਤਿਰੰਗਾ ਨਹੀਂ ਹੱਥ 'ਚ ਫੜਨਾ? ਪ੍ਰੋਫੈਸਰ ਸਾਹਿਬ, ਤੁਸੀਂ ਬੁੱਧੀਜੀਵੀ ਵਿਅਕਤੀ ਹੋ, ਤੁਸੀਂ ਦਿਸ਼ਾ ਦੇਣੀ ਹੈ। ਮੇਰੀ ਗੱਲ ਪੂਰੀ ਹੋ ਲੈਂਦੇ ਹੋ। ਹੁਣ ਗੱਲ ਰਹੀ ਬੀਜੇਪੀ ਦਾ ਅਗਲਾ ਟਾਰਗੇਟ, ਤਲਵੰਡੀ ਸਭ ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਟਰੈਕਟਰ ਮਾਰਚ ਕੱਢਣ ਲੱਗਿਆਂ ਇੱਕ ਬਿਆਨ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਗਰੀਬ ਕਿਸਾਨਾਂ ਦੀ ਪਾਰਟੀ ਹੈ। ਲੋਕਾਂ ਦੇ ਵਿੱਚ ਇੱਕ ਹਾਸੋਵਾਣੀ ਆਈ ਕਿ 3-3 ਲਗਜ਼ਰੀ ਹੋਟਲਾਂ ਦਾ ਮਾਲਕ, 300 ਲਗਜ਼ਰੀ ਬੱਸਾਂ ਦਾ ਮਾਲਕ ਆਪਣੇ ਆਪ ਨੂੰ ਗਰੀਬ ਕਿਸਾਨ ਕਹਿ ਰਿਹਾ। ਮੋਤੀ ਮਾਲ ਦੇ ਵਿੱਚ ਰਹਿਣ ਵਾਲਾ ਰਾਜਾ ਆਪਣੇ ਆਪ ਨੂੰ ਗਰੀਬ ਮਜ਼ਦੂਰਾਂ ਦੀ ਪਾਰਟੀ ਕਹਿ ਰਿਹਾ, ਗਰੀਬ ਕਿਸਾਨਾਂ ਦੀ ਪਾਰਟੀ ਕਹਿ ਰਿਹਾ। ਸੋ ਸਾਡਾ ਬੀਜੇਪੀ ਦਾ ਅਗਲਾ ਟਾਰਗੇਟ ਪੰਜਾਬ 'ਚ ਸੁਣ ਲਓ ਕਿ ਹਰ ਗਰੀਬ ਕਿਸਾਨ ਜਿਹੜਾ ਵਾ ਪੰਜਾਬ ਦੇ ਵਿੱਚ, ਅਸੀਂ ਉਹਨੂੰ ਆਉਣ ਵਾਲੇ ਸਮੇਂ 'ਚ ਵਿਧਾਇਕ ਬਣਾਉਣਾ, ਕਿਸਾਨ ਬਣਾਉਣਾ। ਕੇਪੀ ਸਿੰਘ ਜੀ ਨੇ ਪੁੱਛਿਆ ਸੀ ਸੀਐਮ ਫੇਸ ਦੱਸ ਦਈਓ, ਔਰ ਮੈਂ ਅੱਜ ਐਲਾਨ ਕਰ ਰਿਹਾ ਤੁਹਾਡੇ ਚੈਨਲ ਤੇ ਕਿ ਆਉਣ ਵਾਲਾ ਸੀਐਮ ਬੀਜੇਪੀ ਦਾ ਇੱਕ ਗਰੀਬ ਕਿਸਾਨ ਹੋਏਗਾ, 3-3 ਲਗਜ਼ਰੀ ਹੋਟਲਾਂ ਦਾ ਮਾਲਕ ਨਹੀਂ ਹੋਏਗਾ। ਚਲੋ ਅਰਸ਼ੀਫ ਕਲੀਅਰ, ਲਾਸਟ ਕਮੈਂਟ ਫਟਾਫਟ। ਨਹੀਂ, ਮੈਂ ਦੀਵਾਨ ਅਰੋੜਾ ਸਾਹਿਬ ਨੂੰ ਪੁੱਛਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਮੈਂਟ ਕਰਨ ਤੋਂ ਪਹਿਲਾਂ ਅਮਿਤ ਸ਼ਾਹ ਦੇ ਬੇਟੇ ਦੀ ਪ੍ਰਾਪਰਟੀ ਵੀ ਜਨਤਕ ਕਰ ਦਿਓ। ਸੋ ਜਿਹੜੀ ਗਰੀਬਾਂ ਦੀ ਗੱਲ ਤੁਸੀਂ ਕਰਦੇ ਹੋ, ਤੁਹਾਡੇ ਪਾਰਟੀ ਦੇ ਜਿਹੜੇ ਪ੍ਰਧਾਨ ਨੇ, ਦੇਸ਼ ਦੇ ਗ੍ਰਹਿ ਮੰਤਰੀ ਨੇ, ਸੋ ਕਿਤੇ ਨਾ ਕਿਤੇ ਹੁਣ ਰਾਜਨੀਤੀ ਮੁੱਦਿਆਂ ਤੇ ਆਓ, ਕਿਸਾਨੀ ਮੁੱਦਿਆਂ ਦੀ ਗੱਲ ਕਰੋ, ਰਾਜਨੀਤੀ ਬਦਲਾਓ, ਕਿਸਾਨੀ ਮੁੱਦਿਆਂ ਦੀ ਗੱਲ ਕਰੋ, ਮੁੱਦੇ ਹੱਲ ਕਰੋ। ਜੀ ਲੋਕਾਂ ਨੇ ਤੁਹਾਨੂੰ ਕੀਤਾ ਹੈ ਤਾਂ ਛੱਡੋ, ਛੱਡਾ ਘਰੋਂ ਨਿਕਲਣਾ ਬੰਦ ਕਰ ਦੇਣਾ। ਜੇ ਜਵਾਨ ਸਟੇਟਮੈਂਟ ਦੇਣ ਲੱਗੇ, ਔਰ ਜੇ ਤੁਹਾਨੂੰ ਲੱਗਦਾ ਦਵਾਨ ਜੀ ਕੋਈ ਮੁੱਦੇ ਦੀ ਗੱਲ ਹੈਗੀ ਤਾਂ ਦੱਸੋ, ਦਵਾਨ ਜੀ ਕੋਈ ਮੁੱਦੇ ਦੀ ਗੱਲ ਹੈਗੀ ਤਾਂ ਦੱਸੋ। ਸ਼ਾਨ ਤਾਂ ਕਿਹਾ ਹੀ ਨੀ ਕਿ ਮੈਂ ਗਰੀਬ ਆ, ਗਰੀਬ ਕਿਸਾਨ ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ, ਉਹਨਾਂ ਦੀ ਸਟੇਟਮੈਂਟ ਹੈ। ਚਲੋ ਬਹੁਤ ਧੰਨਵਾਦ ਤੁਹਾਡਾ ਸਰ, ਬਹੁਤ ਧੰਨਵਾਦ ਸਰ, ਬਹੁਤ ਧੰਨਵਾਦ। ਮੈਂ ਤਾਂ ਖੇਤਰੀ ਪਾਰਟੀਆਂ ਦੇ ਹਾਲਾਤ 'ਤੇ ਗੱਲ ਕਰ ਰਿਹਾ ਸੀਗਾ, ਤੁਸੀਂ ਲੀਡਰਾਂ ਦੀ ਗਰੀਬੀ 'ਤੇ ਚਲੇ ਗਏ। ਬਹੁਤ ਧੰਨਵਾਦ ਦਵਾਨ ਮਿੱਤਰ ਰੋੜਾ, ਪ੍ਰੋਫੈਸਰ ਮਨਜੀਤ ਸਿੰਘ, ਰਾਣਾ ਬਲਜੀਤ ਚਹਿਲ ਅਤੇ ਅਰਸ਼ਦੀਪ ਸਿੰਘ ਕਲੀਅਰ। ਬੀਜੇਪੀ ਦਾ ਅਗਲਾ ਟਾਰਗੇਟ ਅਸੀਂ ਪੁੱਛਿਆ ਸੀਗਾ, ਕੁੱਲ ਮਿਲਾ ਕੇ ਸਵਾਲ ਇੱਥੇ ਆ ਕੇ ਰੁਕਿਆ ਕਿ ਸਿਆਸੀ ਪਾਰਟੀਆਂ ਦੇ ਅਗਲੇ ਟਾਰਗੇਟ ਕੀ ਹੈਗੇ ਆ ਅਤੇ ਖੇਤਰੀ ਪਾਰਟੀ ਕਿੱਥੇ ਖੜੀ ਹੈ। ਇਸ ਚਰਚਾ ਵਿੱਚ ਤੁਹਾਨੂੰ ਸਭ ਕੁਝ ਕਲੀਅਰ ਹੋ ਗਿਆ, ਮੁੱਦਿਆਂ ਦੀ ਥਾਂ ਰਾਜਨੀਤੀ ਕੋਈ ਹੋਰ ਹੋ ਰਹੀ ਹੈ। ਇਸ ਲਈ ਸਿਧਾਂਤਕ ਤੌਰ 'ਤੇ, ਵਿਚਾਰਧਾਰਕ ਤੌਰ 'ਤੇ ਖੇਤਰੀ ਪਾਰਟੀਆਂ ਅੱਜ ਉਣੀਆਂ ਨਜ਼ਰ ਆ ਰਹੀਆਂ ਅਤੇ ਇਹਨਾਂ ਨੂੰ ਫਿਰ ਤੋਂ ਸੋਚਣਾ ਪਵੇਗਾ, ਨਹੀਂ ਤਾਂ ਇਹ ਟਾਰਗੇਟ ਹੈ ਅੱਗੇ ਵੱਧ ਜਾਣਗੇ, ਫਿਰ ਇਹ ਸਵਾਲ ਖੜੇ ਕਰਨਗੇ ਕਿ ਹਿੰਦੂ ਰਾਸ਼ਟਰਵਾਦ ਵਾਲੀ ਰਾਜਨੀਤੀ ਅੱਗੇ ਵੱਧਦੀ ਪਈ ਹੈ, ਅਤੇ ਜੇ ਰਾਜਨੀਤੀ ਅੱਗੇ ਵੱਧਦੀ ਪਈ ਹੈ ਇਸ ਲਈ ਜ਼ਿੰਮੇਵਾਰ ਇਹ ਖੇਤਰੀ ਪਾਰਟੀਆਂ ਵੀ ਹੋਣਗੀਆਂ। ਬਹੁਤ ਧੰਨਵਾਦ।